नमस्कार, सत श्री अकाल, तुहाडा सब दा हैलो ग्लोबल पंजाब शो च स्वागत है। अज ऑपरेशन ब्लू स्टार की गल करन वास्ते मेरे नाल ने रिटायर्ड कर्नल एच एस चीमा, जिहड़े 1984 च सिख रेजिमेंटल सेंटर विच बतौर बटालियन कमांडर पोस्टर सन। वह उस वेले सेंटर च तीसरे सीनियर अधिकारी सन। बाकी कुछ यूनिट्स के नाल नाल सिख रेजिमेंटल सेंटर विच भी बगावत हुई। ये दसणगे कि इस बगावत के की कारण सन, तुसी भी उन्होंने सवाल जवाब कर सकते जी। ऑपरेशन ब्लू स्टार का असर देश विदेश तो इलावा फौज विच भी होया। कई फौज दियां टुकड़ियां जिथे सिख तैनात सन उत्थे बगावत हुई, बहुत सारे सिख जवान भगौड़े हुए। सब तो पहलों एक गड़बड़ शुरू हुई सिख रेजिमेंट की 9वीं बटालियन 9 सिख दे विच, जिहड़ी उस वेले श्री गंगानगर राजस्थान के नेड़े लालगढ़ जट्टां च तैनात सी। टोटल 500 जवान उस वेले रेजिमेंट दे विच उस बटालियन दे विच हाज़र सन। उन्हें चों करीब 400 हथियार लैके भगौड़े हो गए। वह अमृतसर नूं तुर पे, अमृतसर के रस्ते च उन्हां नूं रोकिया गया, कुछ मारे भी गए। इस तरह की गड़बड़ी कुछ होर यूनिट्स विच भी हुई, जिवें कि 18 सिख, 14 पंजाब 171 फील्ड रेजिमेंट, 166 माउंटन रेजिमेंट, 3 सिख, 8 सिख वगैरह वगैरह। सब तो सीरीयस वाकया होया सिख रेजिमेंटल सेंटर रामगढ़ च, जिथे सिख रेजिमेंट के जवानों की भर्ती तो बाद उत्थे ट्रेनिंग होंदी है। उत्थे बगावत 10 तरीक नूं हुई। 2500 के करीब जवानों चों 1400 तो वध बागी हो गए, तो हथियारों नाल लैस उन्हां अमृतसर वल गड्डियां अपनियां भजा लईआं। रस्ते च उन्हां नूं रोकिया गया, बाकी आर्मी यूनिट्स नूं डिप्लॉय किया गया उन्हां नूं रोकण वास्ते। बहुत सारे थावां ते बाकी जिहड़ियां फौजी यूनिट्स जिन्हां ने उन्हां नूं रोकण की कोशिश की, उन्हां नाल उन्हां दी झड़पां भी होईआं, बहुत सारे मारे भी गए। इन्हां सारे वाकिआं ने फौज विच एक तरीके की खलबली मचा दित्ती। कल चीमा, तुहाडा शो दे विच बहुत बहुत स्वागत है। कल चीमा, फौज च बहुत सारिया यूनिट्स के जिहड़े सिख आ वो नौकरी कर रहे हैं, पर दरबार साहब के जिहड़े फौजी हमले तो सब तो ज़्यादा जिहड़ा असर आ वो सिख रेजिमेंट च होया, ये भला क्यों? सिख रेजिमेंट सिखां दी जिहड़ी कॉन्सनट्रेशन है जी, बेसिकली आलमोस्ट ऑल सिख ने, एक्सैप्ट फॉर कुछ एक कैटेगरीज ने जिवें दूसरे सर्विस वाले नाल सपोर्ट करने वाले जी, और नॉन सिख ने, बाकी सारे सिख ने। ओके, तो नैचुरली जदों ऑपरेशन ब्लू स्टार होया उहदा जिहड़ा है एडवांस वार्निंग तो किसी है नहीं सी जी। इह सडन इस तरीके नाल शॉक लग्गिआ, इट वॉज इमोशनल आउटबर्स्ट। ओके, एकदम भड़क गए सारे, समझ नहीं आउंदी सी होया की है, इस करके सारे रल के। ये भी दसोगे कि सिख रेजिमेंट दे विच बाकी रेजिमेंट्स तो अड इत्थे जदों उन्हां दी भर्ती हुंदी आ, रिक्रूटमेंट हुंदी आ, और जदों उन्हां दी ट्रेनिंग खत्म हुंदी आ, वो फिर 100वीं गुरु ग्रंथ साहिब ते चुकते, 100 गुरु ग्रंथ साहिब ते चुकते। सो तुहानूं लगदा भी ये भी एक कारण बन सकदा वा, क्योंकि बहुत वड्डा कारण है जी। जदों तुहाडा बेस ही धर्म है जी, जदों धर्म ते तुसीं भावें ओ प्रसीव कीती है किसे तरीके नाल, जदों चोट लगदी है तो नैचुरली तुहाडा जिहड़ा उस ते भड़कना नैचुरल है, उहदे च अननैचुरल कुछ नहीं है। ओके, सो तुसीं उस वेले सिख रेजिमेंटल सेंटर रामगढ़ च पोस्टर सी, रामगढ़ बिहार दे विच। हाँ जी, उत्थे की वाकया 10 तरीक नूं वाकया होया, और की वाकया और किवें होया? वो इस तरह सी कि सानू ऑपरेशन लॉन्च करन तो पहला किसे किस्म दा ज्ञान नहीं सी कि ऑपरेशन हो रहा है, किसे भी यूनिट दे विच ए एडवांस वार्निंग नहीं सी दित्ती गई किसे किस्म दी। सो तानू कोई पता नहीं दस्या नहीं इन्हां ने कि आर्मी डिप्लॉय हो गई है जी। बेसिकली बीबीसी दे विच न्यूज़ आई है जी कि इस तरीके नाल ऑपरेशन लॉन्च होया है, और फिर सानू खबर नाल आई है कि 9 सिख दे विच इस तरीके नाल बगावत हुई है जी। उहदे विच जवानां दे मन दे विच एक रोस प्रगट होया है जी, बहुत, और इतना ज़्यादा रोस प्रगट होया तो उन्हां नूं इह समझ नहीं सी आ रही करना की है। ये कोई प्लैंड ऑपरेशन नहीं सी, जिहड़े जवानों ने रिएक्शन किया ये कोई किसी किस्म का प्लैंड नहीं सी, स्पॉन्टेनियस इमोशनल रिएक्शन, स्पॉन्टेनियस इमोशनल आउटपुट। सो उस वेले जदों जिहड़ा वाकया होया, क्योंकि साढ़े बहुत सारे दर्शक जिहड़े उन्होंने पूरी जानकारी नहीं होगी, जिहड़े जवान है उन्होंने कोथ जिथे हथियार रखे होंदे आ उत्थों हथियार कढ के 10 तरीक नूं सवेरे, तो उस तो बाद उन्होंने जिहड़े अफसर सी उन्होंने उन्होंने करीब जो अफसर उत्थे पहुंचे, जिहनां च ब्रिगेडियर पूरी जिहड़े सेंटर कमांडेंट सन, एस सी पूरी,
ਕਰਨਲ ਜਗਦੇਵ ਸਿੰਘ ਜਿਹੜੇ ਬਾਅਦ ਬ੍ਰਿਗੇਡੀਅਰ ਬਣੇ, ਜਿਹੜੇ ਉਸ ਵੇਲੇ ਡਿਪਟੀ ਕਮਾਂਡੈਂਟ ਸਨ, ਅਤੇ ਤੁਸੀਂ ਤੁਸੀਂ ਜਦੋਂ ਉੱਥੇ ਪਹੁੰਚੇ ਜੇ ਅਤੇ ਤੁਹਾਡੇ ਤਿੰਨਾਂ ਦੇ ਉੱਤੇ ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਕਿਉਂ? ਐਕਚੁਅਲੀ ਮੇਰੀ ਉਹਦੇ ਵਿੱਚ ਵਿਚਾਰ ਇਸ ਤਰੀਕੇ ਨਾਲ ਹੈ ਜੀ ਕਿ ਸਾਡੇ 'ਤੇ ਉਹਨਾਂ ਫਾਇਰ ਨਹੀਂ ਸੀ ਕੀਤਾ, ਓਕੇ, ਉਹਨਾਂ ਨੇ ਸਾਡੇ ਉੱਪਰ ਫਾਇਰ ਕੀਤਾ ਸੀ ਸਕੇਅਰ ਕਰਨ ਵਾਸਤੇ, ਰੁਕਣਾ ਚਾਹੁੰਦੇ ਨਹੀਂ ਸਨ, ਅਸੀਂ ਰੋਕਣ ਵਾਸਤੇ ਆਏ ਸਾਂ, ਤੁਸੀਂ ਨਾ ਰੋਕੋ ਸਾਨੂੰ, ਅਰੇ ਨਾ ਰੋਕੋ, ਉਹਨੇ ਉੱਪਰ ਫਾਇਰ ਕੀਤੇ, ਜਿਉਂ ਜਿਉਂ ਅਸੀਂ ਨੇੜੇ ਚਲੇ ਗਏ ਉਹਨਾਂ ਨੇ ਗੱਡੀ ਦੇ ਵਿੱਚ ਫਾਇਰ ਕੀਤਾ, ਓਕੇ, ਕਿਉਂਕਿ ਬ੍ਰਿਗੇਡੀਅਰ ਪੂਰੀ ਐਕਸਟ੍ਰੀਮ ਲੈਫਟ ਵਿੱਚ ਸਨ ਅਤੇ ਲੈਫਟ ਸਾਈਡ ਤੋਂ ਫਾਇਰ ਆਇਆ, ਉਦੋਂ ਬਾਅਦ 'ਚ ਮੈਂ ਬੈਠਾ ਸੀ, ਉਸ ਤੋਂ ਬਾਅਦ ਉਦੋਂ ਬਾਅਦ ਬ੍ਰਿਗੇਡੀਅਰ ਜਗਦੇਵ ਸੀਗੇ, ਉਸ ਤੋਂ ਬਾਅਦ ਮੈਂ ਬੈਠਾ ਸੀ, ਓਕੇ, ਅਤੇ ਉਹ ਸਾਨੂੰ ਨੂੰ ਬਾਡੀ ਦੇ ਪੈਲਟ ਬਣ ਕੇ, ਓਕੇ, ਜਿੰਨਾ ਜਿੰਨਾ ਡੈਮੇਜ ਕਿਸੇ ਨੂੰ ਹੋਇਆ, ਮੈਨੂੰ ਵੀ, ਮੇਰਾ ਵੀ ਨੁਕਸਾਨ ਹੋਇਆ ਸੀ, ਬ੍ਰਿਗੇਡੀਅਰ ਜਗਦੇਵ ਨੂੰ ਵੀ ਸੱਟ ਲੱਗੀ ਅਤੇ ਇਹਨਾਂ ਨੂੰ ਜ਼ਿਆਦਾ ਲੱਗ ਗਈ, ਬ੍ਰਿਗੇਡੀਅਰ ਪੁਰੀ ਨੂੰ, ਉਹਨਾਂ ਦੀ ਡੈਥ ਹੋ ਗਈ। ਸੋ ਉਹਨਾਂ ਦੀ ਡੈਥ ਇੱਕਦਮ ਹੋ ਗਈ ਜਾਂ ਬਾਅਦ 'ਚ ਹਸਪਤਾਲ? ਨਹੀਂ, ਹਸਪਤਾਲ ਦੇ ਵਿੱਚ ਹੋਈ, ਹਸਪਤਾਲ ਦੇ ਵਿੱਚ। ਤੁਹਾਨੂੰ ਲੱਗਦਾ ਵਾ ਵੀ ਇਹ ਜਿੰਨੀਆਂ ਡਿਜ਼ਰਸ਼ਨਸ ਹੋਈਆਂ, ਬਹੁਤ ਸਾਰੀਆਂ ਰੈਜੀਮੈਂਟਸ ਦੇ ਵਿੱਚ ਡਿਜ਼ਰਸ਼ਨਸ ਹੋਈਆਂ, ਬਹੁਤ ਸਾਰੀਆਂ ਬਟਾਲੀਅਨਸ 'ਚ ਹੋਈਆਂ, ਮੇਰੇ ਖਿਆਲ ਆ ਕਰੀਬ ਕਰੀਬ ਇੱਕ ਦਰਜਨ ਯੂਨਿਟਸ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਗੜਬੜੀ ਜ਼ਰੂਰ ਹੋਈ ਆ। ਹਾਂਜੀ, ਤੁਹਾਨੂੰ ਲੱਗਦਾ ਵੀ ਇਹ ਡਿਜ਼ਰਸ਼ਨਸ ਰੋਕੀਆਂ ਜਾ ਸਕਦੀਆਂ ਸਨ ਜੇ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਂਦੀ, ਤੁਹਾਨੂੰ ਕੌਨਫੀਡੈਂਸ ਲਿਆ ਜਾਂਦਾ? ਬਿਲਕੁਲ ਬਿਲਕੁਲ ਰੋਕੀਆਂ ਜਾ ਸਕਦੀਆਂ ਸਨ, ਜੇਕਰ ਐਡਵਾਂਸ ਦੇ ਵਿੱਚ ਕਿਸੇ ਕਿਸਮ ਦੀ ਵਾਰਨਿੰਗ ਮਿਲਦੀ ਕਿ ਕੋਈ ਓਪਰੇਸ਼ਨ ਲਾਂਚ ਹੋ ਰਿਹਾ, ਅਸੀਂ ਉਹਨਾਂ ਨੂੰ ਜਵਾਨਾਂ ਨੂੰ ਸਮਝਾ ਸਕਦੇ ਸਨ, ਉਹਨਾਂ ਨੂੰ ਅਸੀਂ ਐਕਸਪਲੇਨ ਵੀ ਕਰਨ ਦੀ ਕੋਸ਼ਿਸ਼ ਕਰ ਸਕਦੇ ਸਾਂ ਕਿ ਜੋ ਹੋ ਰਿਹਾ ਉਹ ਮਜਬੂਰੀ 'ਚ ਹੋ ਰਿਹਾ, ਪਰ ਕਿਉਂਕਿ ਸਾਨੂੰ ਕਿਸੇ ਕਿਸਮ ਦਾ ਪਹਿਲਾਂ ਗਿਆਨ ਨਹੀਂ ਹੋਇਆ, ਇਸ ਕਰਕੇ ਨੈਚੁਰਲੀ ਇੱਕਦਮ ਭੜਕ ਗਿਆ, ਉਹਦੇ ਵਿੱਚ ਕਿਸੇ ਦਾ ਕੰਟਰੋਲ ਕਰਨਾ ਉਸ ਸਟੇਜ 'ਤੇ ਪੋਸੀਬਲ ਨਹੀਂ ਸੀ, ਉਸ ਸਟੇਜ 'ਤੇ ਪੋਸੀਬਲ ਨਹੀਂ ਸੀ। ਉਸ ਤੋਂ ਬਾਅਦ ਬਹੁਤ ਸਾਰੇ ਕੋਰਟ ਮਾਰਸ਼ਲ ਵੀ ਹੋਏ ਕੱਲ ਚੀਮਾ, ਹਾਂਜੀ, ਉਹ ਰਵੱਈਆ ਤੁਹਾਨੂੰ ਲੱਗਦਾ ਵੀ ਸਹੀ ਰਵੱਈਆ ਸੀ? ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਜਿਹੜੇ ਬਹੁਤ ਰਿਸਪੈਕਟਡ ਸਿੱਖ ਰੈਜੀਮੈਂਟ ਦੇ ਜਰਨੈਲ ਸਨ, ਲੈਫਟਨੈਂਟ ਜਨਰਲ ਹਰਬਖਸ਼ ਸਿੰਘ, ਹੁਣ ਤਾਂ ਉਹਨਾਂ ਦੀ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੇ ਵੀ ਕਿਹਾ ਕਿ ਇਹ ਜਿਸ ਤਰ੍ਹਾਂ ਤੁਸੀਂ ਕੋਰਟ ਮਾਰਸ਼ਲ ਕਰ ਰਹੇ ਜੇ, ਇਹ ਰਵੱਈਆ ਸਹੀ ਨਹੀਂ ਹੈ। ਇਹ ਮੈਂ ਇਸ ਦੇ ਨਾਲ ਸਹਿਮਤ ਹਾਂ ਜਨਰਲ ਹਰਬਖਸ਼ ਦੇ ਨਾਲ ਜੀ ਕਿ ਜਦੋਂ ਕਿਸੇ ਨੂੰ ਕਿਸੇ ਕਿਸਮ ਦੀ ਪ੍ਰੋਵੋਕ ਕੀਤਾ ਜਾਏ ਜੀ, ਉਹਦਾ ਜਿਹੜਾ ਰਿਐਕਸ਼ਨ ਹੈ ਉਹਦੀ ਤੁਸੀਂ ਉਹ ਲੀਗਲੀ ਇਸ ਤਰੀਕੇ ਨਾਲ ਨਹੀਂ ਲੈ ਸਕਦੇ ਕਿ ਇਹਨਾਂ ਦੀ ਜੀ ਡਿਜ਼ਰਸ਼ਨ ਹੋਈ ਹੈ। ਡਿਜ਼ਰਸ਼ਨ ਲੀਗਲੀ ਤਾਂ ਠੀਕ ਨਹੀਂ ਹੈ, ਪਰ ਪੁਆਇੰਟ ਇਜ਼ ਉਹਦੇ ਵਿੱਚ ਰੀਜ਼ਨ ਕੀ ਹੈ। ਓਕੇ, ਸੋ ਵੈਸੇ ਤਾਂ ਫੌਜ ਦੇ ਵਿੱਚ ਕੋਈ ਵੀ ਡਿਜ਼ਰਟ ਕਰੇ, ਡਿਸਿਪਲਿਨ ਤੋੜੇ, ਉਹ ਗਲਤ ਗੱਲ ਹੈ, ਪਰ ਇਸ ਕੇਸ ਦੇ ਵਿੱਚ ਵਜ੍ਹਾ ਕੀ ਸੀ? ਸ਼ਾਇਦ ਇਸ ਚੀਜ਼ ਨੂੰ ਨਜ਼ਰਅੰਦਾਜ਼ ਉਹਨਾਂ ਨੇ ਕੀਤਾ। ਇਟ ਵਾਜ਼ ਅ ਰਿਐਕਸ਼ਨ ਟੂ ਅ ਸਿਚੁਏਸ਼ਨ, ਇਟ ਵਾਜ਼ ਨਾਟ ਅ ਸਿਚੁਏਸ਼ਨ ਕ੍ਰੀਏਟਡ ਬਾਈ ਦੈਮ, ਉਹਨਾਂ ਨੇ ਰਿਐਕਸ਼ਨ ਕੀਤਾ ਇੱਕ ਹਾਲਾਤ 'ਤੇ ਜੀ, ਅਤੇ ਉਹ ਜਦੋਂ ਰਿਐਕਟ ਕਰਦਾ ਤਾਂ ਇਹਦੇ ਈਵਨ ਲਾਅ ਆਲਸੋ ਪ੍ਰੋਵਾਈਡਸ ਫੋਰ ਦਿਸ ਕਿ ਜਦੋਂ ਕਿਸੇ ਦੀ ਨੂੰ ਪ੍ਰੋਵੋਕ ਕਰੋ ਅਤੇ ਜਿਹੜੇ ਤੁਹਾਡੇ ਐਕਸ਼ਨ ਨੇ ਉਹਨਾਂ ਨੂੰ ਉਸ ਇੰਟਰਸਟ ਦੇ ਨਾਲ ਜਾਂ ਉਸ ਤਰੀਕੇ ਦੇ ਨਾਲ। ਬਹੁਤ ਅਹਿਮ ਗੱਲ ਕੀਤੀ ਕਿ ਉਹਨਾਂ ਨੇ ਸਿਚੁਏਸ਼ਨ ਕ੍ਰੀਏਟ ਨਹੀਂ ਕੀਤੀ, ਉਹਨਾਂ ਨੇ ਰਿਐਕਟ ਕੀਤਾ ਇੱਕ ਸਿਚੁਏਸ਼ਨ, ਰਿਐਕਟ ਕੀਤਾ, ਰਿਐਕਟ ਕੀਤਾ। ਕਲਚੀਮਾ, ਤੁਹਾਡਾ ਵੀ ਟ੍ਰਾਇਲ ਹੋਇਆ, ਬ੍ਰਿਗੇਡੀਅਰ ਜਗਦੇਵ ਦਾ ਵੀ ਟ੍ਰਾਇਲ ਹੋਇਆ, ਉਹ ਕੀ ਵਜ੍ਹਾ ਸੀ? ਫਾਇਰਿੰਗ ਹੋਈ ਆ, ਵਜ੍ਹਾ ਸੀ ਇਸ ਤਰ੍ਹਾਂ ਸੀ ਕਿ ਟੋਟਲ 15 ਅਫਸਰ, ਮੈਂ ਇਫ ਆਈ ਰਿਮੈਂਬਰ ਕਰੈਕਟਲੀ, ਮੈਂ ਥੋੜ੍ਹਾ ਗਲਤ ਵੀ ਹੋ ਸਕਦਾ ਹੈ, 15 ਅਫਸਰ ਸਨ ਜਿਨ੍ਹਾਂ 'ਚ ਅਸੀਂ ਦੋ ਸਿਰਫ ਸਿੱਖ ਅਫਸਰ ਸਨ, ਬਾਕੀ ਸਾਰੇ ਨੌਨ ਸਿੱਖ ਅਫਸਰ ਸਨ। ਓਕੇ, ਬ੍ਰਿਗੇਡੀਅਰ ਪੁਰੀ ਦੀ ਡੈਥ ਹੋ ਗਈ, ਇਹਨਾਂ ਦੇ ਮਨ ਦੇ ਵਿੱਚ ਖਿਆਲ ਸੀ ਕਿ ਅਸੀਂ ਇਹਦੇ ਵਿੱਚ ਇਨਵੋਲਵ ਹਾਂ, ਇਹ ਕੰਮ ਕਰਵਾਉਣ ਦੇ ਵਿੱਚ, ਓਕੇ, ਇਹ ਰਿਐਕਸ਼ਨ ਕਰਵਾਉਣ ਦੇ ਵਿੱਚ ਅਸੀਂ ਤੁਹਾਨੂੰ ਦੋਵਾਂ ਨੂੰ, ਤੁਸੀਂ ਜ਼ਖਮੀ ਵੀ ਹੋਏ ਮੇਰੇ ਖਿਆਲ, ਬ੍ਰਿਗੇਡੀਅਰ ਜੀ ਦੇ ਕਾਫੀ ਸੀਰੀਅਸਲੀ ਜ਼ਖਮੀ ਹੋਏ, ਜ਼ਖਮੀ ਹੋਏ, ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਲੇਟ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਉਹਨਾਂ ਨੇ ਲੈਟਰ ਆਫ ਐਪਰੀਸੀਏਸ਼ਨ ਦਿੱਤਾ ਕਿ ਅਸੀਂ ਕੋਸ਼ਿਸ਼ ਕੀਤੀ ਇਹ ਕੰਟਰੋਲ ਸਿਚੁਏਸ਼ਨ ਨੂੰ ਕੰਟਰੋਲ ਕਰਨ ਦੀ, ਪਰ ਇਹਨੂੰ ਸਾਰੇ ਨੂੰ ਇਗਨੋਰ ਕੀਤਾ ਗਿਆ ਉਸ ਟਾਈਮ 'ਤੇ। ਇੱਕ ਪਾਸੇ ਤੁਹਾਨੂੰ ਤੁਹਾਡੇ ਰੋਲ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਸੀ ਅਤੇ ਦੂਜੇ ਪਾਸੇ ਤੁਹਾਡਾ ਟ੍ਰਾਇਲ ਹੋ ਰਿਹਾ ਸੀ। ਹਾਂਜੀ ਹਾਂਜੀ। ਕਲਚੀਮਾ, ਵੈਸੇ ਤਾਂ ਥੋੜ੍ਹਾ ਨਿੱਜੀ ਸਵਾਲ ਆ, ਪਰ ਤੁਹਾਡਾ ਟ੍ਰਾਇਲ ਵੀ ਹੋਇਆ, ਇਸ ਦੇ ਬਾਵਜੂਦ ਤੁਸੀਂ ਆਪਣੇ ਦੋਵੇਂ ਬੇਟੇ ਫਿਰ ਵੀ ਫੌਜ ਦੇ ਵਿੱਚ ਭੇਜੇ, ਉਹਦਾ ਕੀ ਵਜ੍ਹਾ ਸੀ? ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਨੇਸ਼ਨ ਦੀ ਗੱਲ ਕਰੀਏ ਜੀ, ਵੀ ਹੈਵ ਟੂ ਰਾਈਜ਼ ਅਬਵ ਦ ਹਿਊਮਨ ਬਿਹੇਵੀਅਰ ਆਫ ਅ ਪਰਟੀਕੁਲਰ ਪਰਸਨ। ਓਕੇ, ਨੋ, ਆਈ ਵੁੱਡ ਸੇ ਕਿ ਭਾਵੇਂ ਅਸੀਂ ਸਾਡੀ ਟ੍ਰਾਇਲ ਜਿਹੜੀ ਸੀ ਇਹ ਸਿੱਖ ਅਫਸਰ ਹੋਈ ਸੀ, ਪਰ ਉਹਦੇ 'ਚ ਇਹ ਨਹੀਂ ਕਹਿ ਸਕਦੇ ਕਿ ਸਾਰੇ ਹਿੰਦੂ ਜਿਹੜੇ ਸਨ ਸਿੱਖਾਂ ਦੇ ਖਿਲਾਫ ਹੋ ਗਏ ਸਨ ਜੀ। ਉਹਨਾਂ 'ਚ ਹਿੰਦੂ ਚੰਗੇ ਵੀ ਸਨ ਜਿਨ੍ਹਾਂ ਨੇ ਸਾਡੀ ਮਦਦ ਈਵਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਨੇਸ਼ਨ ਤੋਂ ਜਦੋਂ ਅਸੀਂ ਲੈਂਦੇ ਹਾਂ, ਅਸੀਂ ਨੇਸ਼ਨ ਦੇ ਖਿਲਾਫ ਨਹੀਂ ਜਾ ਸਕਦੇ, ਇੰਡੀਵਿਜੁਅਲ ਦੇ ਖਿਲਾਫ ਭਾਵੇਂ ਸਾਡੀ ਫੀਲਿੰਗ ਹੋ ਜਾਏ ਜੀ। ਸਾਡੇ ਨਾਲ ਕੁਝ ਦਰਸ਼ਕ ਜੁੜੇ ਆ, ਆ ਦੇਖਦੇ ਹਾਂ ਵੀ ਜਿਹੜੇ ਸਾਡੇ ਦਰਸ਼ਕ ਆ ਉਹ ਇਸ ਮਸਲੇ 'ਤੇ ਜਿਹੜੀ ਫੌਜ ਦੇ ਵਿੱਚ ਬੜੀ ਵੱਡੀ ਪੱਧਰ 'ਤੇ 1984 ਦੇ ਵਿੱਚ ਸਿੱਖ ਰੈਜੀਮੈਂਟਸ ਦੇ ਵਿੱਚ, ਹੋਰ ਰੈਜੀਮੈਂਟ ਜਿੱਥੇ ਸਿੱਖ ਤਾਇਨਾਤ ਸਨ ਉੱਥੇ ਜਿਹੜੀ ਗੜਬੜੀ ਹੋਈ,
ਉਹਦੇ ਬਾਰੇ ਸਵਾਲ ਇਹਨਾਂ ਨੂੰ ਪੁੱਛ ਸਕਦੇ ਆ। ਕਲਨ ਚੀਮਾ ਇਸ ਵੇਲੇ ਮੇਰੇ ਨਾਲ ਨੇ। ਕਲਨ ਚੀਮਾ ਉਸ ਵੇਲੇ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ ਦੇ ਵਿੱਚ ਪੋਸਟਡ ਸਨ। ਇਹਨਾਂ ਸਾਰਾ ਵਾਕਿਆ ਆਪ ਵੇਖਿਆ ਹੀ ਨਹੀਂ, ਇਹਨਾਂ ਨੇ ਹੰਡਾਇਆ ਵੀ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਮੈਂ ਬ੍ਰੈਂਪਟਨ ਤੋਂ ਅਮਰਿੰਦਰ ਸਿੰਘ ਸੋਹਲ ਬੋਲਦਾ ਜੀ। ਬ੍ਰੈਂਪਟਨ ਤੋਂ ਕੌਣ ਜੀ? ਨਰਿੰਦਰ ਸਿੰਘ ਸੋਹਲ। ਨਰਿੰਦਰ ਸੋਹਲ, ਹਾਂਜੀ ਨਰਿੰਦਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਦੱਸੋ ਕੀ ਕਹਿਣਾ ਚਾਹੁੰਦੇ ਜੀ? ਮੇਰੇ ਇੱਕ ਤੋਂ ਸਵਾਲ ਹੈ, ਪਹਿਲਾਂ ਇਹ ਹੈ ਕਿ ਤੁਸੀਂ, ਤੁਹਾਡਾ ਜਿਹੜਾ ਮੁੱਦਾ ਹੈ ਕਿ ਬਲੂ ਸਟਾਰ ਆਪਰੇਸ਼ਨ ਟਾਲਿਆ ਜਾ ਸਕਦਾ ਸੀ ਕਿ ਨਹੀਂ? ਥੋੜਾ ਜਿਹਾ ਕਲੀਅਰਲੀ ਹੌਲੀ ਹੌਲੀ ਬੋਲਿਓ ਜੀ, ਸਮਝ ਨਹੀਂ ਆ ਰਹੀ। ਹਾਂਜੀ ਹਾਂਜੀ, ਮੈਂ ਤਾਂ ਇਹ ਮੁੱਦਾ ਸੀ ਆਪਣਾ ਕਿ ਆਪਰੇਸ਼ਨ ਬਲੂ ਸਟਾਰ ਜਿਹੜਾ ਹੈ ਟਾਲਿਆ ਜਾ ਸਕਦਾ ਸੀ ਕਿ ਨਹੀਂ? ਹਾਂਜੀ ਹਾਂਜੀ, ਇਹ ਕੱਲ ਕੱਲ ਪਰਸੋਂ ਡਿਸਕਸ ਕੀਤਾ ਜੀ। ਸਬਕ ਸਿਖਾਉਣ ਵਾਲੀ ਗੱਲ ਸੀਗੀ ਤੇ ਆਪਰੇਸ਼ਨ ਦੀ ਲੋੜ ਨਹੀਂ ਸੀ। ਦੂਜੀ ਗੱਲ ਕਿ ਇਹ ਆਪਰੇਸ਼ਨ ਤੋਂ 30 ਮਹੀਨੇ ਪਹਿਲਾਂ ਹੀ ਇਹ ਪ੍ਰੈਕਟਿਸ ਹੋ ਰਹੀ ਸੀ ਦਰਬਾਰ ਸਾਹਿਬ ਦਾ ਮਾਡਲ ਰੱਖ ਕੇ, ਜਦਕਿ ਮੇਰੇ ਖਿਆਲ ਮੁਤਾਬਕ ਉਦੋਂ ਤੱਕ ਤੇ ਕਾਲ ਤੱਕ ਕਦੇ ਭਿੰਡਰਾਂ ਵਾਲਾ ਆਏ ਨਹੀਂ ਸੀਗੇ ਹੈਗੇ ਤੇ ਉਹਦੀ ਤੇ ਇੱਕ ਸਕੀਮ ਸੀ ਕਿ ਇਹ ਕੰਮ ਕਰਨਾ ਹੀ ਕਰਨਾ ਹੈ। ਇੱਕ ਮਿੰਟ ਹੋਰ, ਸ਼ਹੀਦੀ ਪੁਰਬ ਦਾ ਚੋਣਾ ਬਿਲਕੁਲ ਗਲਤ ਸੀ ਤੇ ਉੱਥੇ ਤੇ ਉਹਨੇ ਬਾਕੀ ਭਿੰਡਰਾਂ ਵਾਲੇ ਵੀ ਆਪਾਂ ਮੰਨ ਵੀ ਲਈਏ ਜੀ ਇਹ ਗੱਲ ਠੀਕ ਸੀ, ਉਹਨਾਂ ਦੇ ਸਾਥੀ ਸਿਰਫ ਤੇ ਸਿਰਫ ਕਾਲ ਤੱਕ ਤੇ ਸੀਗੇ, ਬਾਕੀ ਦੇ ਪੰਜਾਬ ਦੇ ਇੰਨੇ ਗੁਰਦੁਆਰਿਆਂ ਦੇ ਜਿਹੜਾ ਹਮਲਾ ਹੋਇਆ ਜਾਂ ਉੱਥੇ ਗੋਲੀ ਚੱਲੀ ਉਹਦਾ ਬਿਲਕੁਲ ਕੋਈ ਆਈਡੀਆ ਨਹੀਂ ਬਣਦਾ, ਗਲਤ ਸੀ। ਤੇ ਇੱਕ ਮਤਲਬ ਤੁਸੀਂ ਆਪਣੇ ਸ਼ੋਅ ਦੇ ਵਿੱਚ ਕਰਨਲ ਸਾਹਿਬ ਨਾਲ ਇੰਟਰਵਿਊ ਤੇ ਚੱਲ ਰਹੀ ਸੀ ਗੱਲਬਾਤ ਆਪਣੀ ਕਿ ਪੰਜਾਬ ਵਾਲੇ ਜਗ੍ਹਾ ਤੋਂ ਬਾਅਦ ਇਹ ਅਫਵਾਹਾਂ ਕਿਉਂ ਚੱਲੀਆਂ ਕਿ ਸੰਤ ਜਿੰਦਾ ਨੇ? ਮੈਂ ਇੱਕ ਪੁਆਇੰਟ ਇਹ, ਦੂਜਾ ਸੀ ਆਪਰੇਸ਼ਨ ਦਾ ਮਾਰੇ ਗਏ ਫੌਜੀਆਂ ਦੀ ਗਿਣਤੀ ਬਾਰੇ ਕੋਈ ਕਲੀਅਰ ਨਹੀਂ ਹੈ। ਤੁਸੀਂ ਵੀ ਕੱਲ ਕਿਹਾ ਕਿ ਇਹਨਾਂ ਦੀ ਗਿਣਤੀ ਜਿਹੜੀ ਆ ਸਿਰਫ ਸੈਂਕੜਿਆਂ ਚ ਹੋ ਸਕਦੀ ਹੈ, ਹਜ਼ਾਰਾਂ ਚ ਨਹੀਂ, ਪਰ ਮੈਂ ਉਸ ਸਮੇਂ ਦੇ ਲੈਫਟੀਨੈਂਟ ਜਨਰਲ ਕੁਲਦੀਪ ਸਿੰਘ ਬਰਾੜ ਦੀ ਕਿਤਾਬ ਪੜ੍ਹੀ ਹੈ ਜਿਹਦੇ ਵਿੱਚ ਉਹ ਖੁਦ ਕਹਿੰਦੇ ਆ ਕਿ ਜਿਹੜਾ ਅਫਵਾਹ ਸੀ ਉਹ ਸਰਕਾਰ ਨੇ ਸਾਨੂੰ ਕਿਹਾ ਸੀ ਕਿ ਹਾਂ ਫਾਈਆਂ, ਕਿਉਂਕਿ ਇੱਕ ਇਕੱਠੇ ਹੋ ਕੇ ਕੋਈ ਗਲਤ ਕਾਰਵਾਈ ਨਾ ਕਰਨ ਤੇ ਅਸੀਂ ਆਪ ਸਾਡੇ ਜਿਹੜੇ ਹੈ ਜਿਹੜੇ ਫੌਜੀ ਸੀ ਉਹ ਪੁੱਛਦੇ ਰਹੇ ਬਾਰ ਬਾਰ ਜਾ ਕੇ ਕਿ ਤੁਸੀਂ ਇੱਥੇ ਪਿੰਡਾਂ ਵਾਲਿਆਂ ਨੂੰ ਨਹੀਂ ਵੇਖਿਆ, ਇਹ ਅਫਵਾਹਾਂ ਰਹੀਆਂ ਸੀ ਆਪਾਂ ਖੁਦ ਫੈਲਾਈਆਂ। ਇਹ ਆਪਣੀ ਕਿਤਾਬ ਦੇ ਵਿੱਚ ਉਹਨਾਂ ਦੇ ਹਵਾਲੇ ਨਾ ਸਾਕਾ ਬਲੂ ਸਟਾਰ ਜਿਹੜਾ ਉਹਨਾਂ ਲਿਖੀ ਹੈ ਉਹਦੇ ਵਿੱਚ ਸੀ। ਬਹੁਤ ਸਾਰੇ ਆ, ਤੁਸੀਂ ਕਈ ਗੱਲਾਂ ਕਰਦੇ ਹੋ, ਹੁਣ ਸਾਰੇ ਸਵਾਲ ਹੀ ਤੁਹਾਡੇ ਭੁੱਲ ਜਾਣੇ, ਇੰਨੀਆਂ ਗੱਲਾਂ ਤੁਸੀਂ ਇਕੱਠੀਆਂ ਪੁੱਛ ਲਓਗੇ। ਤੇ ਗੱਲ ਤੁਸੀਂ ਸ਼ੁਰੂ ਕੀਤੀ ਵੀ ਇਹ ਟਾਲਿਆ ਜਾ ਸਕਦਾ ਸੀ, ਟਾਲਿਆ ਜਾ ਸਕਦਾ ਜੇ ਸਰਕਾਰ ਟਾਲਣਾ ਚਾਹੁੰਦੀ, ਔਰ ਸ਼ਾਇਦ ਸਰਕਾਰ ਟਾਲਣਾ ਨਹੀਂ ਸੀ ਚਾਹੁੰਦੀ, ਔਰ ਸਰਕਾਰ ਨੇ ਬਹੁਤ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰਤੀਆਂ। ਤੁਸੀਂ ਗੱਲ ਕੀਤੀ ਹੈ ਕਿ ਇੱਕ ਉਹਦਾ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਪ੍ਰੈਕਟਿਸ ਕੀਤੀ ਜਾ ਰਹੀ ਸੀ, ਇਹ ਗੱਲ ਸੁਣੀ ਜ਼ਰੂਰ ਹੈ, ਲੇਕਿਨ ਇਹਦੀ ਕੋਈ ਚੰਗੀ ਤਰ੍ਹਾਂ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਔਰ ਜੇ ਸੁਣੀ ਵੀ ਆ ਤਾਂ ਉਹ ਕੁਝ ਮਹੀਨੇ ਪਹਿਲਾਂ, ਜ਼ਰੂਰ 2-3 ਮਹੀਨੇ ਪਹਿਲਾਂ ਜ਼ਰੂਰ ਇਹਦੀ ਗੱਲ ਸੁਣੀ ਆ ਵੀ ਉਹਦੀ ਪ੍ਰੈਕਟਿਸ ਹੋ ਰਹੀ ਸੀ, ਕੋਈ ਬਹੁਤ ਜ਼ਿਆਦਾ ਪਹਿਲਾਂ ਵੀ ਨਹੀਂ ਇਹਦੇ ਬਾਰੇ ਗੱਲ ਸੁਣੀ, ਔਰ ਇਹ ਵੀ ਹਾਲੇ ਕਨਫਰਮ ਨਹੀਂ ਹੈ ਕਿ ਐਗਜੈਕਟਲੀ ਉੱਥੇ ਜੇ ਪ੍ਰੈਕਟਿਸ ਹੋਈ ਹੈ ਅਤੇ ਕਿਸ ਤਰ੍ਹਾਂ ਦੀ ਪ੍ਰੈਕਟਿਸ ਹੋਈ ਆ। ਤੁਸੀਂ ਹੋਰ ਵੀ ਬਹੁਤ ਸਾਰੀਆਂ ਇਸ਼ੂਜ਼ ਰੇਜ਼ ਕੀਤੀਆਂ ਵਾ। ਇਨਫੈਕਟ ਆਰਮੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਆਰਮੀ ਦੀ ਇੱਕ ਪੂਰੀ ਡਿਵੀਜ਼ਨ ਜਿਹੜੀ ਆ ਉਹਦੀਆਂ ਯੂਨਿਟਸ ਨੇ ਉਸ ਵੇਲੇ ਆ ਕੇ ਉੱਥੇ ਘੇਰਾ ਪਾਇਆ, ਉੱਥੇ ਆਪਣੀ ਕਾਰਵਾਈ ਸ਼ੁਰੂ ਕੀਤੀ। ਜਿਹੜਾ ਮੇਨ ਓਪਰੇਸ਼ਨ ਸੀ ਉਹਦੇ 'ਚ ਇੱਕ 350 ਇਨਫੈਂਟਰੀ ਬ੍ਰਿਗੇਡ, ਇੱਕ ਬ੍ਰਿਗੇਡ ਲੈਵਲ ਦਾ ਓਪਰੇਸ਼ਨ ਸੀ ਜਿਹੜਾ ਲਾਂਚ ਕੀਤਾ, ਉਹਦੇ ਨਾਲ ਹੋਰ ਵੀ ਕਾਫੀ ਯੂਨਿਟਸ ਇਨਵੋਲਵ ਸੀ। ਤੁਸੀਂ ਸ਼ਾਇਦ ਆਰਮੀ ਫਿਗਰਸ ਦੀ ਗੱਲ ਕੀਤੀ ਹੈ, ਮੈਂ ਉਹਦੇ ਬਾਰੇ ਥੋੜ੍ਹੀ ਜਿਹੀ ਕਲੈਰੀਫਿਕੇਸ਼ਨ ਦੇਣੀ ਚਾਹੂੰਗਾ ਕਿ ਇਹਦੇ ਬਾਰੇ ਮੇਰੀ ਕੀ ਜਾਣਕਾਰੀ ਆ, ਕਿਤਾਬਾਂ ਦੇ ਵਿੱਚ ਕੀ ਲਿਖਿਆ ਗਿਆ ਵਾ। ਪਰ ਮੇਰੀ ਰਿਕੁਐਸਟ ਆ ਸਾਰੇ ਦਰਸ਼ਕਾਂ ਨੂੰ ਵੀ ਇੱਕ ਦੋ ਸਵਾਲ ਹੀ ਪੁੱਛਣ, ਕਿਉਂਕਿ ਜਦੋਂ ਤੁਸੀਂ ਬਹੁਤ ਸਾਰੇ ਸਵਾਲ ਪੁੱਛਦੇ ਜੇ ਉਹ ਗੱਲ ਜਿਹੜੀ ਆ ਵਿੱਚ ਅਧੂਰੀ ਰਹਿ ਜਾਂਦੀ ਹੈ, ਸਾਰੇ ਸਵਾਲਾਂ ਦਾ ਜਵਾਬ ਕਈ ਵਾਰ ਇਕੱਠੇ ਯਾਦ ਕਰਕੇ ਦਿੱਤਾ ਨਹੀਂ ਜਾ ਸਕਦਾ। ਅਗਲੇ ਕਾਲਰ ਤੱਕ ਅਸੀਂ ਜਾਂਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹਾਂਜੀ ਮੈਂ ਪਰਮਪ੍ਰੀਤ ਸਿੰਘ ਨਿਊ ਜਰਸੀ ਤੋਂ ਬੋਲ ਰਿਹਾ ਜੀ। ਹਾਂਜੀ ਪਰਮਪ੍ਰੀਤ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਨਜ਼ਰੀਆ ਤੁਹਾਡਾ। ਹਾਂਜੀ ਮੈਂ ਪੁਆਇੰਟ ਤੁਹਾਡਾ ਵੈਲਿਡ ਸੀਗਾ ਅੱਜ ਤੱਕ ਕੀ ਇਹ ਰੋਕਿਆ ਜਾ ਸਕਦਾ ਸੀ, ਆਰਮੀ ਨੂੰ ਡੈਫੀਨੇਟਲੀ ਰੋਕਿਆ ਜਾ ਸਕਦਾ ਸੀ, ਕਿਉਂਕਿ ਜੇ ਉਹਨਾਂ ਨੂੰ ਬਰੀਫਿੰਗ ਹੁੰਦੀ ਆ, ਜੇ ਉਹਨਾਂ ਨੂੰ ਕੋਈ ਡਿਟੇਲਸ ਥੋੜੀਆਂ ਬਹੁਤ ਦਿੱਤੀਆਂ ਹੁੰਦੀਆਂ ਕਿ ਇਸ ਤਰ੍ਹਾਂ ਦਾ ਕੋਈ ਓਪਰੇਸ਼ਨ ਹੋਣ ਜਾ ਰਿਹਾ ਜੀ, ਤੇ ਸ਼ਾਇਦ ਉਹ ਰੁਕ ਜਾਂਦੇ। ਪਰ
ਦੂਜੇ ਹੱਥੀ ਜਦੋਂ ਜੇ ਨਹੀਂ ਦੱਸਿਆ, ਇੱਕ ਪਾਸੇ ਅਸੀਂ ਉਹਨਾਂ ਨੂੰ ਗੌਰਮੈਂਟ ਜਿਹੜੀ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਦਵਾਉਂਦੀ ਹੈ ਤੇ ਦੂਜੇ ਪਾਸੇ ਉਹਨਾਂ ਤੋਂ ਉਹਨਾਂ ਦੇ ਇਸ਼ਟ ਤੇ ਸਭ ਤੋਂ ਵੱਡੇ ਮੱਕੇ ਤੇ ਹਮਲਾ ਕਰਦੀ ਹੈ ਤੇ ਕਿਵੇਂ ਉਹ ਰੁਕ ਸਕਦੇ ਸੀਗੇ। ਜਿਵੇਂ ਕਰਨਲ ਸਾਹਿਬ ਨੇ ਵੀ ਜਿਵੇਂ ਹੁਣੇ ਦੱਸਿਆ ਕਿ ਇਹ ਸਭ ਨਹੀਂ ਹੋਇਆ ਤੇ ਇਸ ਕਰਕੇ ਉਸ ਵਜ੍ਹਾ ਤੋਂ ਉਹ ਨਿਕਲੇ। ਤੇ ਇੱਕ ਮੇਰਾ ਪੁਆਇੰਟ ਕੱਲ੍ਹ ਦੀ ਗੱਲ ਤੋਂ ਵੀ ਸੀਗਾ ਰਿਲੇਟਡ ਕਿ ਜਿਵੇਂ ਆਪਾਂ ਕੱਲ੍ਹ ਤੁਸੀਂ ਐਂਡ ਤੇ ਕਹਿ ਰਹੇ ਸੀ ਕਿ ਵੀ ਸ਼ਾਂਤਮਈ ਢੰਗ ਜਿਹੜੇ ਆ ਉਹ ਸਾਰੇ ਅਪਣਾਉਣੇ ਚਾਹੀਦੇ ਆ, ਬਿਲਕੁਲ ਜਾਇਜ਼ ਨੇ, ਪਰ ਜਿਵੇਂ ਸ਼ਾਂਤਮਈ ਢੰਗ ਜਦੋਂ ਖਤਮ ਹੋ ਜਾਂਦੇ ਨੇ ਜੀ, ਉਸ ਤੋਂ ਬਾਅਦ ਕੀ ਕਰ ਸਕਦਾ ਬੰਦਾ? ਜਿਵੇਂ ਹੁਣ ਬਾਪੂ ਸੂਰਤ ਸਿੰਘ ਜੀ ਪਿਛਲੇ 5 ਮਹੀਨਿਆਂ ਤੋਂ ਬੈਠੇ, ਗੌਰਮੈਂਟ ਦੇ ਕੰਨ ਤੇ ਜੂ ਨਹੀਂ ਸਰਕ ਰਹੀ ਹੈ, ਕੋਈ ਵੀ ਕੁਛ ਨਹੀਂ ਕਰ ਰਿਹਾ, ਤੇ ਉਸ ਤੋਂ ਬਾਅਦ ਫਿਰ ਕੀ ਹਾਲਾਤ ਹੋ ਜਾਂਦੇ ਨੇ? ਹੁਣ ਕੱਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਸਿੱਖ ਵੀਰ ਦੀ ਡੈਥ ਹੋ ਗਈ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਉਹਨਾਂ ਨੇ ਤਾਂ ਕੁਝ ਕੀਤਾ ਵੀ ਨਹੀਂ ਸੀ, ਉਹ ਵੀ ਸ਼ਾਂਤਮਈ ਸੀਗੇ। ਇਸੇ ਤਰ੍ਹਾਂ ਉਸ ਟਾਈਮ ਸਾਰੇ ਹੀ ਸ਼ਾਂਤਮਈ ਬੈਠੇ ਸੀਗੇ, ਲੇਕਿਨ ਗੌਰਮੈਂਟ ਦੀ ਇੱਕ ਸਮਝੀ ਸਮਝੀ ਚਾਲ ਹੈਗੀ ਹੈ, ਅੱਜ ਵੀ ਹੁੰਦੀ ਹੈ ਕਿ ਇਹਨਾਂ ਨੂੰ ਭੜਕਾਇਆ ਜਾਵੇ ਤੇ ਇਹਨਾਂ ਨੂੰ ਜਿਸ ਤਰ੍ਹਾਂ ਵੀ ਹੋ ਕੇ ਇਹਨਾਂ ਨੂੰ ਦਬਾਇਆ ਜੀ। ਪਰਮਪ੍ਰੀਤ ਜੀ ਦੇਖੋ, ਇਸ ਤਰ੍ਹਾਂ ਵਾ ਕਿ ਮੈਨੂੰ ਪਤਾ ਵਾ ਵੀ ਕਈ ਵਾਰ ਜਦੋਂ ਸ਼ਾਂਤਮਈ ਤਰੀਕੇ ਨਾਲ ਕੋਈ ਪ੍ਰੋਟੈਸਟ ਕਰ ਰਿਹਾ ਹੋਵੇ, ਰੋਸ ਮੁਜ਼ਾਹਰਾ ਕਰ ਰਿਹਾ ਹੋਵੇ, ਜੇ ਉਹਦੀ ਗੱਲ ਨਾ ਸੁਣੀ ਜਾਏ ਤਾਂ ਗੁੱਸਾ ਬਹੁਤ ਆਉਂਦਾ ਵਾ, ਔਰ ਇੱਕ ਨੈਚੁਰਲ ਟੈਂਡੈਂਸੀ ਆ ਵੀ ਉਹ ਜਿਹੜੀ ਸਿਚੁਏਸ਼ਨ ਆ ਉਹਨੂੰ ਅੱਗੇ ਵਧਾਈ ਜਾਈਏ, ਐਕਸਕਲੇਟ ਹੁੰਦੀ ਰਹਿੰਦੀ ਆ ਸਿਚੁਏਸ਼ਨ। ਪਰ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿੱਥੋਂ ਤੱਕ ਹੋ ਸਕੇ ਕਿ ਬੰਦਾ ਹਿੰਸਕ ਕਾਰਵਾਈ ਦੇ ਵਿੱਚ ਨਾ ਪਵੇ, ਕਿਉਂਕਿ ਹਿੰਸਕ ਕਾਰਵਾਈ ਦੇ ਨਾਲ ਨੁਕਸਾਨ ਹੁੰਦਾ ਵਾ। ਹੁਣ ਆਪਾਂ ਦੇਖ ਹੀ ਲਿਆ ਵਾ ਕਿ ਆਲਰੇਡੀ ਜੰਮੂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਆ, ਉਹ ਸ਼ਾਇਦ ਇਕੱਲਾ ਹੀ ਬ੍ਰੈਡ ਵਿਨਰ ਸੀ, ਦੇਖੋ ਨਾ ਫੈਮਿਲੀ ਜਿਹੜੀ ਆ ਉਹ ਤਬਾਹ ਹੋ ਗਈ ਆ। ਜੇ ਆਪਾਂ ਹੁਣ ਇਸ ਨੂੰ ਗੱਲ ਜਿਹੜੀ ਆ ਇਹਨੂੰ ਆਪਾਂ ਹੋਰ ਹਿੰਸਕ ਕਾਰਵਾਈ ਉੱਥੇ ਕਰਾਂਗੇ ਤਾਂ ਹੋਰ ਵੀ ਨੁਕਸਾਨ ਹੋ ਸਕਦਾ ਵਾ। ਸੋ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਕਿ ਸ਼ਾਂਤਮਈ ਰਹਿ ਕੇ ਲੋਕਾਂ ਨੂੰ ਮੋਬਲਾਈਜ਼ ਕੀਤਾ ਜਾਵੇ। ਜੇ ਸਰਕਾਰ ਨਹੀਂ ਵੀ ਗੱਲ ਸੁਣਦੀ ਤਾਂ ਲੋਕਾਂ ਨੂੰ ਮੋਬਲਾਈਜ਼ ਕੀਤਾ ਜਾਵੇ। ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਬਾਪੂ ਸੂਰਜ ਸਿੰਘ ਖਾਲਸਾ ਦੀ ਗੱਲ, ਜੇ ਜਿਹੜੇ ਸਰਕਾਰ ਦੀ ਜਿਹੜੇ ਕੰਨ 'ਤੇ ਜੂ ਵੀ ਨਹੀਂ ਸਰਕ ਰਹੀ ਤਾਂ ਉਹਦਾ ਮਤਲਬ ਇਹ ਆ ਵੀ ਅਸੀਂ ਲੋਕ ਮੋਬਲਾਈਜ਼ ਹੀ ਨਹੀਂ ਹੋਏ। ਜੇ ਵਾਕਈ ਲੋਕ ਮੋਬਲਾਈਜ਼ ਹੋਣ, ਲੋਕ ਪ੍ਰੋਟੈਸਟ ਕਰਨ, ਲੋਕ ਜੇ ਮੁਜ਼ਾਹਰੇ ਕਰਨ, ਸਾਰੇ ਡਿਮਾਂਡ ਕਰਨ ਵੀ ਜੋ ਕਹਿ ਰਹੇ ਆ ਉਹ ਸਹੀ ਆ। ਦੇਖੋ ਨਾ ਇਸ ਵੇਲੇ ਡਿਮਾਂਡਸ ਵੀ ਨਹੀਂ ਹੋ ਰਹੀਆਂ, ਇਨਫੈਕਟ ਇਸ਼ੂ ਜਿਹੜਾ ਵਾ ਚੁੱਕਿਆ ਵੀ ਨਹੀਂ ਗਿਆ, ਮੀਡੀਆ ਦੇ ਵਿੱਚ ਵੀ ਨਹੀਂ ਆ ਰਿਹਾ, ਕਿਉਂਕਿ ਇਹਨੂੰ ਵੱਖਰੀਆਂ ਵੱਖਰੀਆਂ ਪਾਰਟੀਆਂ, ਵੱਖਰੀਆਂ ਵੱਖਰੀਆਂ ਸੰਸਥਾਵਾਂ ਇਸ ਮਸਲੇ ਨੂੰ ਨਹੀਂ ਚੁੱਕ ਰਹੀਆਂ। ਸੋ ਬੇਸਿਕਲੀ ਲੋਕਾਂ ਨੂੰ ਮੋਬਲਾਈਜ਼ ਕਰਨਾ ਜਿਹੜਾ ਵਾ ਉਹ ਜ਼ਰੂਰੀ ਆ। ਹਿੰਸਕ ਕਾਰਵਾਈ ਜੇ ਕਰੋਗੇ ਤਾਂ ਹਿੰਸਕ ਕਾਰਵਾਈ ਦੇ ਵਿੱਚ ਨੁਕਸਾਨ ਹੋਰ ਹੋ ਜਾਂਦਾ ਵਾ। ਸਰਕਾਰਾਂ ਕੋਲ ਬਹੁਤ ਜ਼ਿਆਦਾ ਫੋਰਸ ਹੁੰਦੀ ਆ, ਉਹਨਾਂ ਕੋਲ ਦਸਤੇ ਹੁੰਦੇ ਆ, ਇਨਫੈਕਟ ਸਿਕਿਉਰਿਟੀ ਫੋਰਸਿਸ ਹੁੰਦੀਆਂ ਵਾ, ਉਹ ਦਬਾ ਸਕਦੀਆਂ, ਕੁਚਲ ਸਕਦੀਆਂ। ਇਸ ਕਰਕੇ ਜ਼ਰੂਰੀ ਆ ਲੋਕਾਂ ਦੇ ਆਪਣੇ ਹਿੱਤ ਦੇ ਵਿੱਚ ਇਹ ਚੀਜ਼ ਜ਼ਰੂਰੀ ਆ ਵੀ ਅਸੀਂ ਸ਼ਾਂਤਮਈ ਢੰਗ ਕਦੀ ਵੀ ਨਾ ਛੱਡੀਏ, ਜਿੰਨੀ ਮਰਜ਼ੀ ਕੋਈ ਪ੍ਰੋਵੋਕੇਸ਼ਨ ਕਿਸੇ ਵੱਲੋਂ ਵੀ ਹੋਵੇ। ਅਸੀਂ ਕਿਉਂਕਿ ਮੈਂ ਫਿਰ ਉਹੀ ਗੁਜ਼ਾਰਿਸ਼ ਕਰਨ ਲੱਗਾ ਕਿ ਇੱਕ ਇੱਕ ਇਸ਼ੂ ਲੈ ਕੇ ਆਪਾਂ ਚੱਲੀਏ, ਕਿਉਂਕਿ ਜਦੋਂ ਆਪਾਂ ਇੱਕ ਇਸ਼ੂ ਲੈ ਕੇ ਤੁਰਦੇ ਹਾਂ ਤਾਂ ਫਿਰ ਬਾਕੀ ਜਿਹੜੇ ਆ ਇਸ਼ੂ ਉਹ ਪਿੱਛੇ ਰਹਿ ਜਾਂਦੇ। ਜਿਵੇਂ ਕਰਨਲ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਅੱਜ ਦਾ ਜਿਹੜਾ ਮਸਲਾ ਵਾ ਕਿ ਇਹ ਜਿਹੜੀਆਂ ਡਿਜ਼ਰਸ਼ਨ ਸੀ ਇਹ ਰੁਕ ਸਕਦੀਆਂ ਸੀ ਜੇ ਇਹਨਾਂ ਨੂੰ ਪ੍ਰੋਪਰ ਕੌਨਫੀਡੈਂਸ ਦੇ ਵਿੱਚ ਲਿਆ ਹੁੰਦਾ। ਕੱਲ੍ਹ ਚੀਮਾ ਜਦੋਂ ਤੁਹਾਡੇ ਕੋਲ ਉੱਥੇ ਬਾਕੀ ਸੀਨੀਅਰ ਅਫਸਰ ਆਏ ਤੁਹਾਡੇ ਕੋਲ ਸੈਂਟਰ ਦੇ ਵਿੱਚ, ਜਦੋਂ ਉੱਥੇ ਬਗਾਵਤ ਹੋ ਗਈ ਤਾਂ ਮੇਰੇ ਖਿਆਲ ਜਨਰਲ ਵੈਦਿਆ ਵੀ ਉਸ ਵੇਲੇ ਉਸ ਤੋਂ ਬਾਅਦ ਆਏ ਸੀ। ਕਿਹੜੀ ਤਰੀਕ ਨੂੰ ਜਨਰਲ ਵੈਦਿਆ ਆਏ ਤੁਹਾਡੇ ਕੋਲ? ਮੈਨੂੰ ਹੁਣ ਐਗਜ਼ੈਕਟ ਡੇਟ ਤਾਂ ਯਾਦ ਨਹੀਂ, ਪਰ 2-3 ਦਿਨ ਬਾਅਦ ਆਏ। 2-3 ਦਿਨ ਬਾਅਦ, ਸੋ 10 ਨੂੰ ਵਾਕਿਆ ਹੋਇਆ, ਸੋ 15 ਤੋਂ ਪਹਿਲਾਂ 12-13 ਨੂੰ ਜਦੋਂ ਜਨਰਲ ਵੈਦਿਆ ਉਸ ਵੇਲੇ ਆਰਮੀ ਚੀਫ ਸਨ ਉਹ ਤੁਹਾਡੇ ਕੋਲ ਆਏ, ਹਾਂਜੀ, ਤੇ ਤੁਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸਿਆ ਕਿਉਂ ਨਹੀਂ ਗਿਆ ਔਰ ਅਸੀਂ ਸਾਨੂੰ ਡਾਕ 'ਚ ਕਿਉਂ ਰੱਖਿਆ ਗਿਆ? ਤੁਸੀਂ ਇਹਨਾਂ ਨੇ ਮੈਨੂੰ ਰਿਮਾਰਕ ਕੀਤਾ, ਬ੍ਰਿਗੇਡੀਅਰ ਜਗਦੇਵ ਨੂੰ ਕਾਫੀ ਚੋਟ ਲੱਗੀ ਹੋਈ ਸੀ ਜੀ, ਬ੍ਰਿਗੇਡੀਅਰ ਪੂਰੀ ਡੈਥ ਹੋ ਗਈ ਸੀ ਜੀ, ਇਹ ਕਹਿਣ ਲੱਗੇ ਕਿ ਤੁਸੀਂ ਉਸ ਵੇਲੇ ਸੀਨੇ ਮੋਸਟ ਹੋਏ ਸੀ, ਇੱਕ ਕਮਾਂਡ ਫੇਲਿਓਰ ਹੈ, ਤੁਹਾਨੂੰ ਕਿਹਾ ਵੀ ਕਮਾਂਡ ਫੇਲਿਓਰ ਹੈ, ਕਮਾਂਡ ਫੇਲਿਓਰ ਹੈ ਜੀ। ਉਹਦੇ ਵਿੱਚ ਮੈਂ ਜਨਰਲ ਵੈਦਿਆ ਨੂੰ ਇਹ ਕਿਹਾ ਕਿ ਕਮਾਂਡ ਫੇਲਿਓਰ ਜਿਹੜੀ ਹੁੰਦੀ ਹੈ ਇੱਥੇ ਸਾਰੀ ਆਰਮੀ ਦੇ ਵਿੱਚ ਡਿਜ਼ਰਸ਼ਨ ਹੋਈ ਹੈ ਜੀ, ਜੇ ਕਮਾਂਡ ਫੇਲਿਓਰ ਹੋਏ ਤਾਂ ਇੱਕ ਥਾਂ 'ਤੇ ਤੁਸੀਂ ਕਿਵੇਂ ਲੈ ਸਕਦੇ ਹੋ? ਤੁਹਾਡੀ ਕਮਾਂਡ ਫੇਲਿਓਰ ਕਿਉਂ ਨਹੀਂ ਹੈ? ਤੁਸੀਂ ਇਸ ਵਾਸਤੇ ਕੀ ਕੀਤਾ? ਉਹਨਾਂ ਨੂੰ ਚੰਗਾ ਤਾਂ ਨਹੀਂ ਲੱਗਾ ਜੀ, ਪਰ ਇਹ ਮੈਨੂੰ ਉਹਨਾਂ ਨੂੰ ਕੁਐਸਚਨ ਕਰਨਾ ਪਿਆ। ਉੱਥੇ ਉਹਨਾਂ ਨੇ ਜਦੋਂ ਜਵਾਨਾਂ ਨਾਲ ਗੱਲ ਕੀਤੀ, ਆਫੀਸਰਸ ਨਾਲ ਗੱਲ ਕੀਤੀ, ਕੋਈ ਉਹਨਾਂ ਨੇ ਹੋਰ ਵੀ ਕੋਈ ਰਿਮਾਰਕ ਕੀਤੇ? ਕਿਉਂਕਿ ਕੱਲ ਸਾਨੂੰ ਇੱਕ ਰਿਮਾਰਕ ਬੜਾ ਜ਼ਬਰਦਸਤ ਕੀਤਾ ਸੀ ਜਿਹਦੇ 'ਤੇ ਸਾਰਿਆਂ ਨੂੰ ਰੋਸ ਸੀ, ਉਹਨਾਂ ਨੇ ਲਫ਼ਜ਼ ਗਦਾਰ ਇਸਤੇਮਾਲ ਕੀਤਾ ਸਿੱਖਾਂ ਵਾਸਤੇ, ਕੀ ਕਿਹਾ ਸੀ ਕਿ ਮੈਂ ਇਹਨਾਂ ਗਦਾਰਾਂ ਨੂੰ ਠੀਕ ਕਰ ਦਿਆਂਗਾ। ਇਹ ਉਹਨਾਂ ਨੇ ਜਦੋਂ ਦਰਬਾਰ ਦੇ ਵਿੱਚ ਸਾਰੇ ਸੈਨਿਕ ਸੰਮੇਲਨ ਜਦੋਂ ਹੋਇਆ ਸਾਰਿਆਂ ਨੂੰ ਇਕੱਠਿਆ ਕੀਤਾ, ਉਹਦੇ ਵਿੱਚ ਇਹਨਾਂ ਨੇ ਰਿਮਾਰਕ। ਕਿੰਨੇ ਜਵਾਨ ਉਸ ਵੇਲੇ ਹਾਜ਼ਰ ਸਨ ਉੱਥੇ? ਉਹਦੇ ਤਕਰੀਬਨ 1100-1200 ਹੋਣਗੇ ਜਵਾਨ ਉਸ ਟਾਈਮ 'ਤੇ। ਓਕੇ, ਸੋ ਕਿਉਂਕਿ ਬਾਕੀ ਤਾਂ ਚਲੇ ਗਏ ਸਨ,
ਹੋ ਸਕਦਾ ਜ਼ਿਆਦਾ ਵੀ ਹੋਣ ਕਿਉਂਕਿ ਕੁਛ ਇੱਕ ਫਿਰ ਉਹਨਾਂ 'ਚ ਵਾਪਸ ਵੀ ਆਏ ਸਨ। ਇੰਨੇ ਕੀ ਹੋਣਗੇ ਕਿਉਂਕਿ ਜੇ 2500 ਟੋਟਲ ਸੀ 1100 ਤਕਰੀਬਨ ਸੀ ਅਤੇ ਉਹ ਲੋਕਾਂ ਦੇ ਵਿੱਚ ਜਵਾਨਾਂ ਦੇ ਵਿੱਚ ਇਸ ਗੱਲ ਦਾ ਵੀ ਰੋਸ ਹੋਇਆ ਬਾਅਦ ਲੋਕਾਂ ਨੇ ਸਾਡੇ ਨਾਲ ਸ਼ੇਅਰ ਤਾਂ ਨਹੀਂ ਕੀਤਾ ਪਰ ਮੈਂ ਇਹਦੇ 'ਚ ਜੱਜ ਕਰ ਸਕਦਾ ਕਿ ਉਹ ਉਹਨਾਂ ਦਾ ਰੋਸ ਸੀ ਇਹਦੇ 'ਚ ਮਨ ਦੇ ਵਿੱਚ ਉਹਨਾਂ ਬੁਰਾ ਮੈਂ ਮਹਿਸੂਸ ਕੀਤਾ। ਅਤੇ ਕਿਸੇ ਅਫਸਰ ਕੋਈ ਅਫਸਰ ਬੋਲਿਆ ਜਦੋਂ ਉਹਨਾਂ ਨੇ ਹਾਂ ਗੱਲ ਕੀਤੀ? ਨਹੀਂ, ਕੋਈ ਨਹੀਂ ਬੋਲਿਆ। ਇੱਕ ਦਰਸ਼ਕ ਸਾਡੇ ਨਾਲ ਨੇ, ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਅੱਜ ਜਿਹੜੇ ਤੁਸੀਂ ਕਰਨ ਚੀਮਾ ਸਾਹਿਬ ਨਾਲ ਮੇਰੀ ਗੱਲ ਕਰਾ ਰਹੇ ਹੋ ਨਾ ਜੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਜਦੋਂ ਇਹ ਮੇਰੇ ਆਪਣੇ ਰਾਮਗੜ੍ਹ ਸਿੱਖ ਸੈਂਟਰ ਦੇ ਵਿੱਚ ਸੀ ਉਦੋਂ ਹੀ ਮੈਂ ਵੀ ਉੱਥੇ 3 ਸਾਲ ਇਹਨਾਂ ਦੇ ਕੋਲ ਨੌਕਰੀ ਕੀਤੀ ਹੈ। ਕੌਣ ਬੋਲ ਰਹੇ ਜੀ? ਮੈਂ ਸੂਬੇਦਾਰ ਹਰਮੇਲ ਸਿੰਘ ਬੋਲ ਰਿਹਾ ਜੀ, ਜੂਬਾ ਸਿਟੀ ਤੋਂ। ਸੂਬੇਦਾਰ ਹਰਮੇਲ ਸਿੰਘ ਜੀ ਸਵਾਗਤ ਹੈ। ਸੂਬੇਦਾਰ ਹਰਮੇਲ ਸਿੰਘ ਮੇਰੇ ਖਿਆਲ ਤੁਹਾਡੇ ਥੱਲੇ ਇਹਨਾਂ ਨੇ ਨੌਕਰੀ ਕੀਤੀ ਹੋਣੀ ਆ। ਹਾਂਜੀ ਸੂਬੇਦਾਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਦੱਸੋ ਕਰਨ ਚੀਮਾ ਨੂੰ ਕੀ ਪੁੱਛਣਾ ਚਾਹੁੰਦੇ? ਤੁਹਾਡੇ ਆਪਣੇ ਰੈਜੀਮੈਂਟ ਦੇ ਅਫਸਰ ਨੇ ਉਹ? ਮੇਰਾ ਰਿਲੇਟਰ ਜਿਹੜਾ ਉਹ 18 ਸਿੱਖ ਨਾਲ ਹੈ, ਜਿਹੜੀ ਕਿ ਭਗੌੜੀ ਹੋ ਗਈ ਸੀ ਉਸ ਵੇਲੇ ਜੀ। ਅਤੇ ਉਸ ਵੇਲੇ ਜਦੋਂ ਓਪਰੇਸ਼ਨ ਹੋਇਆ ਬਲਿਊ ਸਟਾਰ 'ਤੇ, ਮੈਂ ਉਹ ਤੋਂ ਤਕਰੀਬਨ 6 ਮਹੀਨੇ ਸੈਂਟਰ 'ਚੋਂ ਪਹਿਲਾਂ ਆਇਆ। ਅਤੇ ਮੈਂ ਜਦੋਂ NDA ਦੇ ਵਿੱਚੋਂ 3.5 ਸਾਲ ਲਾ ਕੇ ਸੈਂਟਰ 'ਚ ਆਇਆ ਅਤੇ 3 ਸਾਲ ਮੈਂ ਉੱਥੇ ਰਿਹਾ। ਅਤੇ ਉਸ ਵੇਲੇ ਕਰਨਲ, ਉਸ ਵੇਲੇ ਦੂਜਾ ਕਾਲੇ ਸੀਗਾ ਉਸ ਵੇਲੇ ਕਮਾਂਡੈਂਟ। ਓਕੇ ਓਕੇ। ਅਤੇ ਉਹ ਬੰਦਾ ਜਿਹੜਾ ਸੀ ਉਹ ਫਿਰ ਬਦਲ ਕੇ ਵਾਰਕੇਸ਼ਨ ਹੈੱਡਕੁਆਟਰ ਕਲਕੱਤਾ ਚਲਾ ਗਿਆ। ਉਹ ਤੋਂ ਮਗਰ ਆਪਣੇ ਬ੍ਰਿਗੇਡੀਅਰ ਪੂਰੀ ਹੈ ਜਿਹੜਾ ਕਿ ਨਹਾਇਤ ਹੀ ਸ਼ਰੀਫ ਆਦਮੀ ਸੀ ਜੀ। ਅਤੇ ਮੇਰਾ ਉਹਨਾਂ ਨਾਲ ਕਾਫੀ ਵਾਹ ਪੈਂਦਾ ਰਿਹਾ ਕਿਉਂਕਿ ਮੈਂ ਟ੍ਰੇਨਿੰਗ ਟੀਮ ਦੇ ਵਿੱਚੋਂ ਉਹਨਾਂ ਨਾਲ ਟੈਸਟ ਕੰਡਕਟ ਕਰਦਾ ਸੀ ਅਤੇ ਉਹਨਾਂ ਨੂੰ ਪੁੱਟਅਪ ਕਰਦਾ ਸੀ ਵੀ ਕਿਹੜਾ ਟੈਸਟ ਹੋਣ ਵਾਲਾ ਆ। ਅਤੇ ਇਹ ਕਰਨਲ ਚੀਮਾ ਉਸ ਵੇਲੇ ਐਡਮ ਕੰਪਨੀ ਦੇ ਵਿੱਚ ਹੁੰਦੇ ਸੀ, ਬਾਅਦ 'ਚ ਆਰਗਨਾਈਜੇਸ਼ਨ ਬਣ ਗਈਆਂ, ਇੱਕ ਟ੍ਰੇਨਿੰਗ ਟੀਮ ਬਣ ਗਈ, ਇੱਕ ਐਡਮ ਬਟਾਲੀਅਨ ਬਣ ਗਈ। ਕੋਈ ਇਸ ਵੇਲੇ ਸੁਵਿਧਾ ਜੀ, ਇਨਫੈਕਟ ਕਿਸੇ ਵੇਲੇ ਤੁਸੀਂ ਨਿੱਜੀ ਤੌਰ 'ਤੇ ਮੈਂ ਤੁਹਾਨੂੰ ਨੰਬਰ ਵੀ ਦੇ ਦੂੰਗਾ, ਕਰਨਲ ਚੀਮਾ ਦਾ ਗੱਲ ਵੀ ਕਰ ਲਿਓ। ਹੁਣ ਕੋਈ ਗੱਲ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਉਹਨਾਂ ਨੂੰ, ਕੋਈ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੁੰਦੇ ਜੀ? ਹਾਂਜੀ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਵੇਲੇ ਮੈਂ ਉੱਥੇ ਸੀਗਾ ਉਸ ਵੇਲੇ ਜਿੰਨੇ ਵੀ ਬਟਾਲੀਅਨ ਦੇ ਸੈਂਟਰ ਦੇ ਵਿੱਚ ਅਫਸਰ ਸੀਗੇ ਉਹ ਮੋਸਟਲੀ ਜਾਟ ਸੀਗੇ, ਜਿਹੜੇ ਕਿ ਪੂਰੇ ਪੂਰੇ ਸਿੱਖਾਂ ਦੇ ਖਿਲਾਫ ਸੀ। ਮੈਂ ਸਪੈਸ਼ਲੀ ਨਾਂ ਲੈ ਸਕਦਾ 5 ਸਿੱਖ ਦਾ ਮੇਜਰ, ਨਾ ਲਿਓ ਕਿਉਂਕਿ ਉਹ ਅਫਸਰ ਸਾਡੇ ਨਾਲ ਨਹੀਂ ਗਏ। ਚੰਗਾ ਨਹੀਂ ਲੱਗਦਾ ਕਿਸੇ ਦਾ ਨਾਂ ਲੈਣਾ ਕਿਉਂਕਿ ਇਸ ਵੇਲੇ ਸਾਡੇ ਨਾਲ ਮੌਜੂਦ ਨਹੀਂ, ਆਪਣੇ ਜਵਾਬ ਨਹੀਂ ਦੇ ਸਕਦੇ। ਤੁਸੀਂ ਕਿਹਾ ਵਾ ਕਿ ਜਿਹੜੇ ਉੱਥੇ ਅਫਸਰ ਪੋਸਟਡ ਸੀ ਉਹ ਐਂਟੀ ਸਿੱਖ ਸੀ, ਕਲਚੀਮਾ ਇਹਦਾ ਤੁਸੀਂ ਜਵਾਬ ਦੇਣਾ ਚਾਹੋਗੇ? ਮੈਂ ਇਹਨਾਂ ਦੇ ਨਾਲ ਕਿਸੇ ਹੱਦ ਤੱਕ ਸਹਿਮਤ ਨਹੀਂ ਹੋਊਂਗਾ ਕਿ ਉਹਨਾਂ ਦਾ ਕੋਈ ਐਸਾ ਕੋਈ ਕੰਮ ਨਹੀਂ ਸੀ ਕੀਤਾ ਜਿਹੜਾ ਤੁਸੀਂ ਐਂਟੀ ਸਿੱਖ ਕਿਹਾ ਜਾ ਸਕਦਾ। ਅਗਰ ਉਹਨਾਂ ਦੇ ਜਵਾਨਾਂ ਦੇ ਮਨ ਦੇ ਵਿੱਚ ਰੋਸ ਹਿੰਦੂਆਂ ਦੇ ਖਿਲਾਫ ਹੁੰਦਾ ਤਾਂ ਜਦੋਂ ਉਹਨਾਂ ਫਾਇਰ ਕੀਤਾ ਸੀ ਇਹ ਸਾਰੇ ਸਾਡੇ 'ਤੇ, ਅਸੀਂ ਸਿੱਖ 2 ਸਿੱਖ ਸਾਂ, ਇੱਕ ਹਿੰਦੂ ਸੀ, ਸਾਡੇ 'ਤੇ ਫਾਇਰ ਕਰ ਲਏ ਤਾਂ ਨਹੀਂ ਹੁੰਦਾ, ਦੂਜੇ ਕੋਈ ਨਾ ਕੋਈ ਹਿੰਦੂ ਅਫਸਰ ਨੂੰ ਮਾਰ ਦੇ। ਤਾਂ ਮੈਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹਾਂ ਕਿ ਜਵਾਨਾਂ ਦੇ ਮਨ ਦੇ ਵਿੱਚ ਰੋਸ ਸੀ ਕਿ ਇਹ ਐਂਟੀ ਸਿੱਖ ਨੇ। ਓਕੇ, ਸੂਬੇਦਾਰ ਹਰਮੇਲ ਸਿੰਘ ਜੀ ਹੋਰ ਵੀ ਕੁਛ ਕਹਿਣਾ ਚਾਹੁੰਦੇ ਜੀ? ਕਿਉਂਕਿ ਕਰਨਲ ਪੁਰੀ ਸਾਹਿਬ, ਬ੍ਰਿਗੇਡੀਅਰ ਪੁਰੀ ਸਾਹਿਬ ਦੇ ਮਰਨ ਦਾ ਮੇਨ ਕਾਰਨ ਹੀ ਅਫਸਰ ਬਣੇ। ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ, ਜਦੋਂ ਮੈਂ NDA 'ਚੋਂ ਆਇਆ ਇੰਟਰਵਿਊ ਹੋਈ, ਉਹ ਮੇਜਰ ਸਾਹਿਬ ਮੈਨੂੰ ਕਹਿੰਦਾ, ਮੈਂ ਜਦੋਂ ਨੰਬਰ ਰੈਂਕ ਨਾ ਪਕਾ ਰਿਹਾ ਤਾਂ ਮੈਂ ਇੰਗਲਿਸ਼ ਬੋਲਿਆ ਕਿਉਂਕਿ ਮੈਂ ਵੀ ਇੱਕ ਸਕੂਲ ਦਾ ਚੰਗੇ ਦਾ ਪੜ੍ਹਿਆ ਲਿਖਿਆ ਸੀ ਔਰ 3 ਸਾਲ ਮੈਂ NDA 'ਚ ਰਿਹਾ, ਮੇਰੀ ਇੰਗਲਿਸ਼ ਵੀ ਕਾਫੀ ਰੂਪ ਸੀ। ਉਹ ਮੈਨੂੰ ਕਹਿੰਦਾ, ਹਰਮੇਲ ਸਿੰਘ ਇੱਥੇ ਪੰਜਾਬੀ 'ਚ ਗੱਲ ਕਰੋ, ਅੰਗਰੇਜ਼ੀ 'ਚ ਬਕਵਾਸ ਕਰਨ ਦੀ ਲੋੜ ਨਹੀਂ ਹੈ। ਇੱਕ ਮੇਜਰ ਦਾ ਇੱਕ ਇਹ ਮੇਰੇ ਨਾਲ ਵਿਸਾਰ ਸੀ, ਉਹਦਾ ਮੈਂ ਫਿਰ ਪ੍ਰੋਟੈਸਟ ਕਰਨ ਕਾਲੇ ਕੋਲ ਕੀਤਾ ਕਿ ਮੈਂ ਕਿਹਾ ਜੀ ਇਹ ਮੈਨੂੰ ਇੱਦਾਂ ਦਾ ਕਹਿੰਦਾ ਆ, ਅਤੇ ਉਹਨੇ ਮੈਨੂੰ ਕਿਹਾ ਕੋਈ ਗੱਲ ਨਹੀਂ ਮੈਂ ਇਹ ਤੋਂ ਪੁੱਛਦਾ। ਅਤੇ ਮਗਰੋਂ ਨਹੀਂ ਉਹ ਮੈਨੂੰ ਕਰਕੇ ਕਹਿੰਦਾ, ਤੂੰ ਚਾਰਜਸ਼ੀਟ 'ਤੇ ਜਾਣਾ। ਮੈਂ ਕੀ ਗੱਲ, ਮੈਂ ਕੋਈ ਗਾਂ ਮਾਰ ਦਿੱਤੀ ਹੈ, ਮੈਂ ਕਿਉਂ ਚਾਰਜਸ਼ੀਟ 'ਤੇ ਜਾਵਾਂ? ਤੂੰ ਕੋਈ ਬਹੁਤੀ ਅੰਗਰੇਜ਼ੀ ਜਾਣਦਾ? ਜਾਣੀ ਇਹ ਹਵਾਲਾ ਉਹਨਾਂ ਛੋਟੀਆਂ ਛੋਟੀਆਂ ਗੱਲਾਂ 'ਤੇ ਅਫਸਰ ਸਜ਼ਾ ਦਿੰਦੇ ਸੀਗੇ, ਉਹ ਸਜ਼ਾ ਦਾ ਹੀ ਰਿਐਕਸ਼ਨ ਹੋਇਆ। ਸੁਨਾਰ ਜੀ, ਨਹੀਂ ਨਹੀਂ, ਇਹ ਰਿਐਕਸ਼ਨ ਇਹਨਾਂ ਚੀਜ਼ਾਂ ਕਰਕੇ ਨਹੀਂ ਹੋਇਆ। ਇਹ ਤਾਂ ਗੱਲ ਜਿਹੜਾ ਰਿਐਕਸ਼ਨ ਹੈ, ਇਹ ਤਾਂ ਜਦੋਂ ਅੰਮ੍ਰਿਤਸਰ ਦੇ ਵਿੱਚ ਵਾਕਿਆ ਹੋਇਆ, ਜਿਹਦੀ ਉਹਨਾਂ ਨੇ ਗੱਲ ਸੁਣੀ, ਉਹ ਵਜ੍ਹਾ ਬਣੀ। ਕਿਉਂਕਿ ਬਾਅਦ ਦੇ ਵਿੱਚ ਮੈਂ ਕੋਰਟ ਮਾਰਸ਼ਲ ਜਦੋਂ ਹੋਏ ਆ, ਸਾਰੀਆਂ ਮੈਂ ਕੋਰਟ ਇਨਕੁਆਇਰੀਜ਼ ਦੀਆਂ ਡਿਟੇਲਸ ਪੜ੍ਹੀਆਂ ਵਾਂ, ਉਹਦੇ 'ਚ ਕੋਈ ਨਿੱਜੀ ਮਸਲਾ ਕੋਈ ਖਾਸ ਨਿਕਲ ਕੇ ਨਹੀਂ ਆਇਆ। ਬੇਸਿਕਲੀ ਸਾਰਿਆਂ ਨੇ ਇਹੋ ਹੀ ਕਿਹਾ ਵੀ ਉਹਨਾਂ ਨੇ ਦਰਬਾਰ ਸਾਹਿਬ 'ਤੇ ਜਿਹੜਾ ਹਮਲਾ ਹੋਇਆ ਉਹਦੇ ਰਿਐਕਸ਼ਨ ਦੇ ਵਿੱਚ ਉਹਨਾਂ ਨੇ ਡਿਜ਼ਰਟ ਕੀਤਾ ਵਾ। ਇਹੋ ਜਿਹੇ ਆਫਿਸਰ ਹੁੰਦੇ ਆ ਕਈ ਵਾਰਾਂ, ਮੈਂ ਸਾਰੇ ਅਫਸਰ ਚੰਗੇ ਨਹੀਂ ਹੁੰਦੇ ਅਤੇ ਸਾਰੇ ਮਾੜੇ ਨਹੀਂ ਹੁੰਦੇ। ਮੇਰੇ ਖਿਆਲ ਜਿਵੇਂ ਕਰਨ ਚੀਮਾ ਨੇ ਕਿਹਾ ਵਾ ਕਿ ਇਹ ਕੋਈ ਨਿੱਜੀ ਵਜ੍ਹਾ ਨਹੀਂ ਬਣੀਆਂ ਉਸ ਵੇਲੇ ਲੋਕਾਂ ਦੇ ਡਿਜ਼ਰਟ ਕਰਨ ਦੀਆਂ। ਖੈਰ, ਇਹ ਆਪਾਂ ਮਸਲਾ ਕਿਸੇ ਵੇਲੇ ਬਾਅਦ 'ਚ ਵੀ ਗੱਲ ਕਰ ਲਾਂਗੇ। ਇੱਕ ਹੋਰ ਸੱਜਣ ਸਾਡੇ ਨਾਲ ਨੇ,
ਉਹਨਾਂ ਦੀ ਗੱਲ ਸੁਣ ਕੇ ਉਸ ਤੋਂ ਬਾਅਦ ਅਸੀਂ ਬ੍ਰੇਕ ਲੈਂਦੇ ਹਾਂ ਕਿਉਂਕਿ ਕਾਫੀ ਦੇਰ ਤੋਂ ਹੋਲਡ ਕਰ ਰਿਹਾ ਸੋ ਮੈਂ ਬ੍ਰੇਕ ਜਾਣ ਤੋਂ ਪਹਿਲਾਂ ਉਹਨਾਂ ਦੀ ਗੱਲ ਜ਼ਰੂਰ ਸੁਣਨੀ ਚਾਹੁੰਦਾ ਹੈਲੋ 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 ਹਾਂਜੀ ਹਾਂਜੀ ਸਿੱਧੂ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਫਤਿਹ ਜੀ ਕੌਣ ਬੋਲ ਰਹੇ ਮੈਂ ਸਰਬਜੀਤ ਸਿੰਘ ਬੋਲ ਰਿਹਾ ਜੀ ਨਿਊਯਾਰਕ ਤੋਂ ਹਾਂਜੀ ਭਾਈ ਜਾਨ ਦੱਸੋ ਕੀ ਕਹਿਣਾ ਚਾਹੁੰਦੇ ਜੀ ਹਾਂਜੀ ਤੁਸੀਂ ਜਿਹੜਾ ਅੱਜ ਦੇ ਮੁੱਦੇ ਦੇ ਉੱਤੇ ਲੈ ਕੇ ਆਏ ਜੇ ਵੀ ਕੀ ਆਪਰੇਸ਼ਨ ਬਲੂ ਸਟਾਰ ਜਿਹੜਾ ਟਾਲਿਆ ਜਾ ਸਕਦਾ ਸੀ ਇਹ ਗੱਲ ਇਹ ਆ ਜੀ ਇਹ ਜਿਹੜਾ ਸਾਕਾ ਨਾ ਟਾਲਿਆ ਜਾ ਸਕਦਾ ਸੀ ਤੇ ਨਾ ਜਿਹੜਾ ਵਾ ਗਾਂ ਇੱਦਾਂ ਦੇ ਸਾਕੀ ਚੱਲਦੇ ਰਹਿਣੇ ਆ ਸਿੱਖਾਂ ਦੇ ਨਾਲ ਕਿਉਂਕਿ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਲੇ ਸੀ ਉਹ ਸਿੱਖੀ ਸਿਧਾਂਤਾਂ ਦੇ ਨਾਲ ਪਰਪੱਕ ਸੀ ਹੁਣ ਗੱਲ ਅੱਜ ਦੇ ਸਿੱਖ ਜਿਹੜੇ ਅੱਜ ਕੱਲ੍ਹ ਦੇ ਸਿੱਖ ਨੇ ਇਹ ਦਿਖਾਵੀ ਦਿਖਾਵਟ ਦੇ ਤੌਰ ਦੇ ਉੱਤੇ ਸਿੱਖ ਨੇ ਜੇ ਤੇ ਅਸੀਂ ਆਪਣੇ ਸਿਧਾਂਤਾਂ ਨੂੰ ਲਾਗੂ ਕਰਨਾ ਹੈ ਤੇ ਭਾਰਤ ਸਰਕਾਰ ਨੇ ਸਾਨੂੰ ਸਾਡੇ ਸਿਧਾਂਤਾਂ ਦੇ ਉੱਤੇ ਕਦੀ ਵੀ ਨਹੀਂ ਚੱਲਣ ਦੇਣਾ ਉਹ ਜਿਹੜੇ ਸਾਡੇ ਸਿਧਾਂਤ ਨੇ ਅੱਜ ਤੇ ਸਿੱਖ ਕੌਮ ਨੂੰ ਇਹ ਸੋਚਣਾ ਪਏਗਾ ਵੀ ਅਸੀਂ ਆਪਣੇ ਸਿਧਾਂਤ ਛੱਡਣੇ ਹੈ ਜੇ ਅਸੀਂ ਆਪਣੇ ਸਿਧਾਂਤ ਮੀਰੀ ਤੇ ਪੀਰੀ ਦੇ ਨਹੀਂ ਛੱਡਣੇ ਤੇ ਇਹ ਸਾਕੇ ਸਾਡੇ ਦੇ ਵਾਪਰਨੇ ਹੀ ਵਾਪਰਨੇ ਆ ਤੇ ਸਾਨੂੰ ਜਿਹੜੀ ਸਾਡਾ ਗੁਨਾਹ ਇੱਕੋ ਹੀ ਹੈ ਵੀ ਅਸੀਂ ਘੱਟ ਗਿਣਤੀ ਦੇ ਵਿੱਚ ਹਾਂ ਭਾਈ ਜਾਨ ਬਿਲਕੁਲ ਠੀਕ ਹੈ ਸੰਤ ਪਿੰਡਰਾਂ ਵਾਲੇ ਸਿੱਖੀ ਸਿਧਾਂਤਾਂ ਨਾਲ ਜੁੜੇ ਸਨ ਸੋ ਇਸ ਕਰਕੇ ਇਹ ਜੋ ਵਾਕਿਆ ਹੋਇਆ ਸ਼ਾਇਦ ਉਸ ਵੇਲੇ ਜੋ ਹਾਲਾਤ ਬਣ ਗਏ ਉਹਦੇ 'ਚ ਟਲ ਨਹੀਂ ਸੀ ਸਕਦਾ ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਉਸ ਵੇਲੇ ਮੋਰਚਾਬੰਦੀ ਹੋਈ ਆ ਕਿਲੇਬੰਦੀ ਕੀਤੀ ਗਈ ਆ ਉਹ ਸਹੀ ਨਹੀਂ ਸੀ ਕੀ ਤੁਸੀਂ ਸਿੱਖ ਇਤਿਹਾਸ ਮੈਂ ਤੇ ਪਤਾ ਮੈਨੂੰ ਤੇ ਤੁਸੀਂ ਸਾਰਾ ਪੜ੍ਹਿਆ ਜੀ ਤੁਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸ ਪੜ੍ਹਿਆ ਹੋਏਗਾ ਵੀ ਸਿੱਖਾਂ ਦੀ ਜਿਹੜੀ ਪਹਿਲੀ ਜੰਗ ਆ ਕਾਹਦੇ ਤੋਂ ਹੋਈ ਸੀ ਤੇ ਕਿੱਥੇ ਉਹਨਾਂ ਨੇ ਮੋਰਚਾਬੰਦੀਆਂ ਕੀਤੀਆਂ ਸੀ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਗੁਰਦੁਆਰਿਆਂ 'ਚ ਕਿਲ੍ਹਾ ਆਨੰਦਗੜ੍ਹ ਸਾਹਿਬ ਕਿਲ੍ਹਾ ਲੋਹਗੜ੍ਹ ਸਾਹਿਬ ਕਿੱਥੇ ਕਿੱਥੇ ਸਿੱਖ ਗੁਰਦੁਆਰਿਆਂ 'ਚ ਸਿੱਖਾਂ ਨੇ ਮੋਰਚਾਬੰਦੀਆਂ ਨਹੀਂ ਕੀਤੀਆਂ ਤੇ ਉੱਥੇ ਗੁਰਦੁਆਰੇ ਅੱਜ ਸੰਸ਼ੋਭਿਤ ਨੇ ਪਰ ਤੁਹਾਨੂੰ ਨਹੀਂ ਲੱਗਦਾ ਭਾਈ ਜਾਨ ਤੁਹਾਨੂੰ ਨਹੀਂ ਲੱਗਦਾ ਮੈਂ ਡਿਸਕਸ਼ਨ ਦੀ ਸੇਖ ਨਾਲ ਮੈਂ ਗੱਲ ਕਰ ਰਿਹਾ ਕਿ ਅੱਜ ਕੱਲ੍ਹ ਦੇ ਹਾਲਾਤ ਔਰ ਜਦੋਂ ਇਤਿਹਾਸ ਦੀ ਤੁਸੀਂ ਗੱਲ ਕਰ ਰਹੇ ਜੋ ਉਹਦੇ 'ਚ ਕਾਫੀ ਫਰਕ ਆ ਇਸ ਵੇਲੇ ਇੱਕ ਲੋਕਤੰਤਰ ਸਰਕਾਰ ਆ ਅਸੀਂ ਹਰ ਸਾਲ ਵੋਟ ਪਾ ਸਕਦੇ ਹਾਂ ਇਸ ਵੇਲੇ ਪੁਲਿਸ ਆਰਮੀ ਇੱਕ ਸਿਸਟਮ ਬਣਿਆ ਵਾ ਸਾਨੂੰ ਉਸ ਸਿਸਟਮ ਉਸ ਦਾਇਰੇ ਦੇ ਵਿੱਚ ਰਹਿਣਾ ਚਾਹੀਦਾ ਵਾ ਔਰ ਆਪਣੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀ ਕਿਲੇਬੰਦੀ ਨਹੀਂ ਕਰਨੀ ਚਾਹੀਦੀ ਕੱਲ੍ਹ ਸਿੱਧੂ ਸਾਹਿਬ ਇਹ ਆ ਵੀ ਸਾਡੇ ਸਿਧਾਂਤ ਅਸੀਂ ਆਪਣੇ ਸਿਧਾਂਤ ਨਹੀਂ ਨਾ ਅਸੀਂ ਹੁਣ ਅਮਰੀਕਾ 'ਚ ਰਹਿੰਦੇ ਹਾਂ ਵੇਖੋ ਅਸੀਂ ਅਮੈਰੀਕਾ 'ਚ ਆ ਕੇ ਆਪਣੇ ਸਿਧਾਂਤ ਦੇ ਇੱਥੇ ਵੀ ਛੱਡਣ ਲਈ ਰਾਜੀ ਨਹੀਂ ਅਸੀਂ ਨਿਊਯਾਰਕ 'ਚ ਤੁਸੀਂ ਪਰੇਡ 'ਤੇ ਆਏ ਸੀ ਮੈਂ ਤੁਹਾਨੂੰ ਪਰੇਡ 'ਤੇ ਵੀ ਮਿਲਿਆ ਹਾਂਜੀ ਹਾਂਜੀ ਬਿਲਕੁਲ ਮੈਂ ਦੇਖੋ ਗੱਲ ਤੇ ਆ ਵੀ ਅਸੀਂ ਜਾਂ ਤੇ ਆਪਣੇ ਸਿਧਾਂਤ ਛੱਡ ਦਈਏ ਜੀ ਤੇ ਭੋਗ ਪਾ ਦਈਏ ਜਿੱਦਾਂ ਬੌਧਿਜ਼ਮ ਹਿੰਦੂ ਧਰਮ 'ਚ ਸਮਾ ਗਿਆ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਇੰਡੀਆ ਦੇ ਵਿੱਚ ਜੈਨ ਧਰਮ ਸਮਾ ਗਿਆ ਉਹਨੂੰ ਕੋਈ ਪ੍ਰੋਬਲਮ ਨਹੀਂ ਇੰਡੀਆ ਦੇ ਵਿੱਚ ਜੀ ਜੀ ਜੇ ਤੁਸੀਂ ਆਪਣਾ ਵੱਖਰਾ ਧਰਮ ਕਾਇਮ ਕਰਨਾ ਨਾ ਸੱਚਾਈ ਆ ਮੈਂ ਸੱਚਾਈ ਦੀ ਗੱਲ ਕਰ ਰਿਹਾ ਤੁਸੀਂ ਸੱਚਾਈ ਨੂੰ ਜਿਹੜੇ ਲੋਕ ਮੇਰੀ ਆਵਾਜ਼ ਸੁਣਦੇ ਆ ਜੇ ਤੇ ਕਬੂਲ ਕਰੋ ਚਾਹੇ ਨਾ ਕਬੂਲ ਸੱਚਾਈ ਇਹੋ ਹੀ ਆ ਵੀ ਜੇ ਤੁਸੀਂ ਆਪਣਾ ਵੱਖਰਾ ਵੱਖਰੀ ਪਛਾਣ ਤੇ ਵੱਖਰੇ ਜਿਹੜੇ ਗੁਰੂਆਂ ਨੇ ਸਾਡੇ ਸਿਧਾਂਤ ਦਿੱਤੇ ਨੇ ਕੱਲੀ ਮਾਲਾ ਨਹੀਂ ਨਾ ਫੜਾਈ ਵੇਖੋ ਜੇ ਸਾਡੇ ਗੁਰੂਆਂ ਨੇ ਕੱਲੀ ਮਾਲਾ ਫੜਾਈ ਹੁੰਦੀ ਨਾ ਤੇ ਵੇਖੋ ਫਿਰ ਅਸੀਂ ਗਲਤ ਸਾਂ ਫਿਰ ਸੰਤ ਜਰਨੈਲ ਸਿੰਘ ਭਿੰਡਰਾਲੇ ਨੇ ਗਲਤੀ ਕੀਤੀ ਸੀ ਪਰ ਜੇ ਸਾਡੇ ਗੁਰੂਆਂ ਨੇ ਉੱਥੇ ਮੀਰੀ ਤੇ ਪੀਰੀ ਤੇ ਉਹਨਾਂ ਨੇ ਕਿਹਾ ਮੇਰਾ ਪੁੱਤਰ ਹੀ ਉਹ ਆ ਜਿਹੜਾ ਇੱਥੇ ਮੈਨੂੰ ਵਧੀਆ ਤੋਂ ਵਧੀਆ ਹਥਿਆਰ ਲੈ ਕੇ ਆਵੇ ਨਹੀਂ ਬਿਲਕੁਲ ਠੀਕ ਹੈ ਇਹ ਆਪਾਂ ਕਿਸੇ ਦਿਨ ਫਿਰ ਇਹ ਮਸਲਾ ਮੀਰੀ ਤੇ ਪੀਰੀ ਦਾ ਮਸਲਾ ਆਪਾਂ ਕਿਸੇ ਦਿਨ ਫਿਰ ਵਿਚਾਰਾਂਗੇ ਬੇਸਿਕ ਗੱਲ ਜਿਹੜੀ ਤੁਸੀਂ ਕਹੀ ਆ ਕਿ ਇਹ ਉਸ ਵੇਲੇ ਜਿਹੜੇ ਹਾਲਾਤ ਬਣੇ ਸੀ ਉਹਦੇ ਵਿੱਚ ਇਹ ਆਪਰੇਸ਼ਨ ਬਲੂ ਸਟਾਰ ਜੋ ਹੋਇਆ ਇਹ ਜਿਹੜਾ ਵਾਕਿਆ ਵਾ ਇਹ ਟਲ ਨਹੀਂ ਸੀ ਸਕਦਾ ਇਹਦੇ 'ਤੇ ਆਪਾਂ ਹੋਰ ਵੀ ਗੱਲਾਂ ਜਿਹੜੀਆਂ ਵਾ ਇਹਦੇ 'ਤੇ ਵਿਚਾਰ ਕਰਾਂਗੇ ਪਰ ਬ੍ਰੇਕ ਤੋਂ ਬਾਅਦ ਕਿਉਂਕਿ ਹੁਣ ਸਮਾਂ ਜਿਹੜਾ ਵਾ ਮੈਂ ਕਾਫੀ ਦੇਰ ਤੋਂ ਬ੍ਰੇਕ 'ਚ ਜਾਣਾ ਚਾਹ ਰਿਹਾ ਵਾਂ ਸੋ ਇਹ ਮਸਲਾ ਆਪਾਂ ਇਸੇ ਤਰ੍ਹਾਂ ਵਿਚਾਰ ਦੇਵਾਂਗੇ ਪਰ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਿਹੜੀ ਫੌਜ ਦੇ ਵਿੱਚ ਬਹੁਤ ਸਾਰੀਆਂ ਸਿੱਖ ਯੂਨਿਟਸ ਦੇ ਵਿੱਚ ਬਗਾਵਤ ਹੋਈ ਕੀ ਉਹ ਰੋਕੀ ਜਾ ਸਕਦੀ ਸੀ ਜੇ ਇਹਨਾਂ ਯੂਨਿਟਸ ਦੇ ਕਮਾਂਡਿੰਗ ਆਫਿਸਰਸ ਨੂੰ ਜਾਂ ਹੋਰ ਅਧਿਕਾਰੀਆਂ ਨੂੰ ਕੌਨਫੀਡੈਂਸ ਦੇ ਵਿੱਚ ਲਿਆ ਜਾਂਦਾ ਤਾਂ ਕਿੰਨਾ ਕੁ ਇਹਦਾ ਫਰਕ ਪੈ ਸਕਦਾ ਸੀ ਇਹ ਆਪਾਂ ਵਿਚਾਰ ਵਟਾਂਦਰਾ ਕਰਨ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਕਰਨੀ ਚਾਹੁੰਦਾ ਹਾਂ ਕਿਉਂਕਿ ਇਸ ਹਫ਼ਤੇ ਮੈਂ ਬਹੁਤ ਸਾਰੇ ਰਿਟਾਇਰਡ ਫੌਜੀ ਅਫਸਰ ਇਸ ਸ਼ੋਅ 'ਚ ਲੈ ਕੇ ਆਇਆ ਮੈਂ ਇੱਕ ਤਰੀਕੇ ਦੀ ਕਲੈਰੀਫਿਕੇਸ਼ਨ ਜ਼ਰੂਰ ਦੇਣੀ ਚਾਹੁੰਦਾ ਹਾਂ ਕਈਆਂ ਨੂੰ ਇਹਨਾਂ ਅਫਸਰਾਂ ਨੂੰ ਇਹ ਪੁੱਛਿਆ ਗਿਆ ਕਿ ਉਹ ਪਹਿਲਾਂ ਕਿਉਂ ਨਹੀਂ ਬੋਲੇ ਉਹਨਾਂ ਆਪਣੇ ਜੋ ਵੀ ਉਹਨਾਂ ਨੂੰ ਕਿਹਾ ਗਿਆ ਕਰਨ ਨੂੰ ਉਹ ਨਾ ਕਿਉਂ ਨਹੀਂ ਕੀਤੀ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਸ ਵੇਲੇ ਤੁਸੀਂ ਫੌਜ 'ਚ ਭਰਤੀ ਹੁੰਦੇ ਜੇ ਜਾਂ ਤੁਸੀਂ ਉਸ ਵੇਲੇ ਜੋ ਭਰਤੀ ਹੋਣ ਤੋਂ ਬਾਅਦ ਤੁਸੀਂ ਇੱਕ ਡਿਸਿਪਲਿਨ ਦੇ ਵਿੱਚ ਬੰਦੇ ਜਾਂਦੇ ਜੇ ਉਸ ਡਿਸਿਪਲਿਨ ਤੁਸੀਂ ਆ ਜਾਂਦੇ ਜੇ ਤੁਸੀਂ ਆਪਣੇ ਜਿਹੜੇ ਫੰਡਾਮੈਂਟਲ ਰਾਈਟਸ ਨੇ ਅਧਿਕਾਰ ਉਹ ਗਵਾ ਦਿੰਦੇ ਜੇ ਇਹ ਇੱਕ ਕਾਨੂੰਨ ਦਾ ਉਹਨਾਂ ਦਾ ਆਪਣਾ ਇੱਕ ਸਿਸਟਮ ਆ ਤੁਹਾਡੀ ਫੰਡਾਮੈਂਟਲ ਰਾਈਟਸ ਜਿਹੜੀਆਂ ਵਾ ਉਹ ਐਬ੍ਰਿਜ ਹੋ ਜਾਂਦੀਆਂ ਤੁਹਾਡੀਆਂ ਫੰਡਾਮੈਂਟਲ ਰਾਈਟਸ ਜਿਹੜੀਆਂ ਮੇਰੀਆਂ ਤੁਹਾਡੀਆਂ ਹਨ ਉਹ ਇੱਕ ਫੌਜੀ ਅਫਸਰ ਦੀਆਂ ਫੌਜੀ ਜਵਾਨ ਦੀਆਂ ਨਹੀਂ ਰਹਿੰਦੀਆਂ ਹੁਕਮ ਦੀ ਤਾਲਮੇਲ ਜਿਹੜੀ ਆ ਉਹਨਾਂ ਵਾਸਤੇ ਲਾਜ਼ਮੀ ਹੋ ਜਾਂਦੀ ਆ ਹੁਣ ਵੀ ਜੇ ਇਹ ਅਫਸਰ ਰਿਟਾਇਰਮੈਂਟ ਤੋਂ ਬਾਅਦ ਵੀ ਜੇ ਬੋਲ ਰਹੇ ਨੇ ਤਾਂ ਉਹ ਇੱਕ ਤਰੀਕੇ ਦਾ ਰਿਸਕ ਲੈ ਰਹੇ ਨੇ ਉਹਨਾਂ ਦੀ ਹਾਲੀ ਵੀ ਜਿਹੜੀ ਪੈਨਸ਼ਨ ਆ ਉਹ ਰੋਕੀ ਜਾ ਸਕਦੀ ਆ
ਸ਼ਾਇਦ ਨਿਖੇਧੀ ਅਤੇ ਆਲੋਚਨਾ ਕਰਨੀ ਸੌਖੀ ਹੈ। ਉਸ ਵੇਲੇ ਜੋ ਇਹਨਾਂ ਚੋਂ ਬਹੁਤ ਸਾਰੇ ਅਫਸਰਾਂ ਨੇ, ਸਪੈਸ਼ਲੀ ਜਿਹੜੇ ਮਿਡਲ ਰੈਂਕਸ ਦੇ ਅਫਸਰ ਸਨ, ਮੇਜਰ, ਕਰਨਲ, ਸ਼ਾਇਦ ਬ੍ਰਿਗੇਡੀਅਰ ਤੱਕ ਵੀ, ਉਹਨਾਂ ਨੇ ਜੋ ਉਸ ਵੇਲੇ ਚੱਲਿਆ ਉਹ ਤੁਸੀਂ ਅਤੇ ਮੈਂ ਸ਼ਾਇਦ ਅੰਦਾਜ਼ਾ ਨਹੀਂ ਲੈ ਸਕਦੇ। ਇਹ ਸਾਰੇ ਇੱਕ ਲਿਮਿਟਿਡ, ਇੱਕ ਮਿੱਥੀ ਹੋਈ ਡਿਊਟੀ ਜਿਹੜੀ ਉਹਨਾਂ ਨੂੰ ਦਿੱਤੀ ਸੀ, ਸਿਰਫ ਉਹੀ ਡਿਊਟੀ ਜਿਹੜੀ ਹੈ ਉਹ ਕਰ ਰਹੇ ਸੀ। ਫਿਰ ਵੀ ਉਹਨਾਂ ਨੇ ਉੱਥੇ ਬਹੁਤ ਸਾਰਿਆਂ ਨੇ ਆਪਣਾ ਜਿਹੜਾ ਫਰਜ਼ ਆ ਉਹ ਇੱਕ ਤਰੀਕੇ ਨਾਲ ਨਿਭਾਇਆ। ਹਾਂ, ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਹੜੇ ਸੀਨੀਅਰ ਫੌਜੀ ਅਧਿਕਾਰੀ ਜਿਹੜੇ ਫੈਸਲੇ ਲੈਣ ਦੀ ਪੋਜੀਸ਼ਨ ਵਿੱਚ ਸਨ, ਉਸ ਵੇਲੇ ਕੋਈ ਆਰਮੀ ਕਮਾਂਡਰ ਸੀ, ਆਰਮੀ ਚੀਫ ਸੀ, ਜਾਂ ਮੇਰਾ ਖਿਆਲ ਡਿਵੀਜ਼ਨ ਕਮਾਂਡਰ ਵੀ ਸੀ, ਜਿਹੜੇ ਕਿਸੇ ਫੈਸਲੇ ਲੈਣ ਦੀ ਪੋਜੀਸ਼ਨ ਵਿੱਚ ਸਨ, ਉਹ ਜ਼ਰੂਰ ਆਪਣੀ ਗੱਲ ਕਹਿ ਸਕਦੇ ਸੀ। ਫੌਜੀ ਓਪਰੇਸ਼ਨ ਨੂੰ ਇੱਕ ਵੱਖਰੇ ਤਰੀਕੇ ਨਾਲ ਕਰਨ ਲਈ ਆਪਣੀ ਆਵਾਜ਼ ਚੁੱਕ ਸਕਦੇ ਸੀ ਅਤੇ ਹੋਰ ਪਾਰਦਰਸ਼ੀ ਹੋ ਕੇ, ਜਿਵੇਂ ਕੱਲ੍ਹ ਚੀਮਾ ਨੇ ਵੀ ਗੱਲ ਕੀਤੀ ਆ, ਹੋਰ ਪਾਰਦਰਸ਼ੀ ਹੋ ਕੇ ਇਹ ਫੌਜ ਦੀਆਂ ਯੂਨਿਟਸ ਦੇ ਵਿੱਚ ਜਿਹੜੀਆਂ ਡਿਜ਼ਰਸ਼ਨਸ ਹੋਈਆਂ ਉਹਨਾਂ ਨੂੰ ਵੀ ਉਹ ਰੋਕ ਸਕਦੇ ਸੀ। ਮੈਂ ਸੋਚਿਆ ਕਿ ਇਹ ਕਲੈਰੀਫਿਕੇਸ਼ਨ ਮੈਂ ਜ਼ਰੂਰ ਦੇਵਾਂ, ਕਿਉਂਕਿ ਆਮ ਤੌਰ 'ਤੇ ਮੈਨੂੰ ਕੱਲ੍ਹ ਵੀ ਮੈਂ ਜਦੋਂ ਡਿਸਕਸ਼ਨ ਕਰ ਰਿਹਾ ਸੀ, ਲੋਕ ਕਹਿ ਰਹੇ ਸੀ ਜੀ ਅੱਜ ਤੁਸੀਂ 21 ਸਾਲਾਂ ਬਾਅਦ ਕਿਉਂ ਬੋਲ ਰਹੇ ਜੀ, ਕਿਉਂਕਿ 21 ਸਾਲ ਪਹਿਲਾਂ ਲੋਕ ਬੰਦਾ ਨੌਕਰੀ ਕਰ ਰਹੇ ਸੀ, ਉਹ ਬੋਲ ਨਹੀਂ ਸੀ ਸਕਦੇ। ਸੋ ਇਸ ਕਰਕੇ ਇੱਕ ਫੌਜ ਦਾ ਸਿਸਟਮ ਇੱਕ ਸਿਵਲਨ ਸਿਸਟਮ ਤੋਂ ਵੱਖਰਾ ਹੁੰਦਾ ਵਾ। ਸੋ ਕਾਈਂਡਲੀ ਇਸ ਚੀਜ਼ ਨੂੰ ਆਪਣੇ ਮਾਇੰਡ ਦੇ ਵਿੱਚ ਜ਼ਰੂਰ ਰੱਖਿਓ ਜਦੋਂ ਤੁਸੀਂ ਕੋਈ ਵੀ ਸਵਾਲ ਜਵਾਬ ਕਰਦੇ ਜੇ। ਮੈਨੂੰ ਪਤਾ ਵਾ ਬਹੁਤ ਸਾਰੇ ਦਰਸ਼ਕ ਸਾਡੇ ਨਾਲ ਜੁੜੇ ਨੇ ਔਰ ਮੇਰੇ ਨਾਲ ਇਸ ਵੇਲੇ ਸਟੂਡੀਓ ਵਿੱਚ ਨੇ ਕਰਨਲ ਚੀਮਾ, ਜੋ ਉਸ ਵੇਲੇ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ ਦੇ ਵਿੱਚ ਪੋਸਟਰ ਸਨ, ਜਿੱਥੇ ਇੱਕ ਬਹੁਤ ਵੱਡੀ ਬਗਾਵਤ 1984 ਦੇ ਵਿੱਚ ਹੋਈ ਸੀ। ਮੈਂ ਹੁਣ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਆ ਉਹਨਾਂ ਦੇ ਵਿਚਾਰ ਸੁਣਨਾ ਚਾਹੁੰਦਾ। ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਗੁਰਬਚਨ ਮਾਨ ਬੋਲ ਰਿਹਾ ਜੀ ਮਿਸ਼ੀਗਨ ਤੋਂ। ਹਾਂਜੀ ਹਾਂਜੀ ਮਾਨ ਸਾਹਿਬ, ਸਵਾਗਤ ਹੈ, ਦੱਸੋ ਕੀ ਵਿਚਾਰ ਰੱਖਣਾ ਚਾਹੁੰਦੇ ਤੁਸੀਂ? ਦੇਖੋ ਤੁਹਾਡੀ ਕਲੈਰੀਫਿਕੇਸ਼ਨ ਜਿਹੜੀ ਹੈਗੀ ਹੈ ਮੇਰੇ ਖਿਆਲ ਬਹੁਤ ਚੰਗੀ ਹੈ, ਕਿਉਂਕਿ ਕੁਛ ਲੋਕ ਜਜ਼ਬਾਤ ਵਿੱਚ ਆਏ ਹੋਏ ਨੇ, ਉਹਨਾਂ ਨੂੰ ਇਹ ਨਹੀਂ ਸਮਝ ਰਹੇ ਕਿ ਆਰਮੀ ਦਾ ਜਿਹੜਾ ਡਿਸਿਪਲਿਨ ਜਿਹੜੀ ਕੋਡ ਹੈਗੀ ਹੈ ਉਹਨੂੰ ਇਸ ਤਰੀਕੇ ਨਾਲ ਨਹੀਂ ਸਮਝਿਆ ਜਾ ਸਕਦਾ ਜਿਵੇਂ ਉਹ ਐਵੇਂ, ਮਤਲਬ ਜਿਹੜੇ ਬੰਦੇ ਨੇ ਉਸ ਗੱਲ ਵਿੱਚ ਰਿਹਾ ਨਹੀਂ ਉਹ ਉਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰ ਸਕਦਾ, ਸਮਝ ਵੀ ਨਹੀਂ ਸਕਦਾ। ਮੇਰਾ ਖਿਆਲ ਉਹਨਾਂ ਨੂੰ ਥੋੜ੍ਹਾ ਜਿਹਾ ਤਹੰਬਲ ਤੋਂ ਕੰਮ ਲੈਣਾ ਚਾਹੀਦਾ। ਤੁਸੀਂ ਬਹੁਤ ਹੀ ਖੂਬਸੂਰਤੀ ਨਾਲ ਕੱਲ੍ਹ ਵੀ ਅਤੇ ਅੱਜ ਵੀ, ਇਹਦੇ ਵਿੱਚ ਕੁਝ ਇਮੋਸ਼ਨਲ ਇਸ਼ੂਜ਼ ਵੀ ਨੇ, ਪਰ ਤੁਸੀਂ ਜਿਸ ਖੂਬਸੂਰਤੀ ਨਾਲ ਉਹਨੂੰ ਨਿਭਾ ਰਹੇ ਹੋ, ਮੈਂ ਕਹਿੰਦਾ ਇਹ ਜਰਨਲਿਸਟ ਦੇ ਤੌਰ ਦੇ ਉੱਪਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਤੁਹਾਡੇ ਵਰਗੇ ਲੋਕ ਜਿਹੜੇ ਹੈਗੇ ਨੇ ਉਹ ਹੈਗੇ ਨੇ। ਮੈਂ ਦੂਸਰੀ ਗੱਲ ਇਹ ਕਹਿਣਾ ਚਾਹੁੰਦਾ ਸੀਗਾ, ਤੁਸੀਂ ਦੋਵੇਂ ਜਣੇ ਹੈਗੇ ਹੋ, ਇੱਕ ਤਾਂ ਇਹ ਸੀ ਕਿ ਇਮੋਸ਼ਨਲ ਰਿਐਕਸ਼ਨ ਸੀ ਜਿਹੜਾ ਉਸ ਵੇਲੇ ਹੋਇਆ, ਉਹ ਤਾਂ ਗੱਲ ਸਮਝ ਪੈਂਦੀ ਸੀ ਜੀ। ਇਦੋਂ ਇਲਾਵਾ ਜਦੋਂ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਖੁੱਲੇ ਤੌਰ ਦੇ ਉੱਪਰ ਕਿਹਾ, ਜਿਹਨਾਂ ਨੂੰ ਬਾਅਦ ਵਿੱਚ ਧਰਮੀ ਫੌਜੀ ਦੇ ਤੌਰ ਦੇ ਉੱਪਰ ਵੀ ਜਾਣਿਆ ਗਿਆ, ਉਹਨਾਂ ਗੱਲਾਂ ਨੂੰ ਵੀ ਤੁਸੀਂ ਬਗਾਵਤ ਕਰੋ। ਹੈਰਾਨੀ ਦੀ ਗੱਲ ਇਹ ਹੈਗੀ ਹੈ ਕਿ ਜਿਹੜੇ ਛੋਟੇ ਰੈਂਕ ਦੇ ਬੰਦੇ ਨੇ ਜਾਂ ਜਿਹੜੇ ਮਿਡ ਰੈਂਕ ਦੇ ਰੋਕ ਦੇ ਬੰਦੇ ਨੇ ਉਹਨਾਂ ਨੂੰ ਸਜ਼ਾਵਾਂ ਵੀ ਮਿਲਦੀਆਂ, ਉਹਨਾਂ ਦੇ ਉੱਪਰ ਟ੍ਰਾਇਲ ਵੀ ਹੁੰਦੀ ਹੈ, ਉਹਨਾਂ ਦਾ ਸਭ ਕੁਛ ਹੁੰਦਾ, ਪਰ ਇਸ ਕਿਸਮ ਦੇ ਜਿਹੜੇ ਸਿਆਸੀ ਲੋਕ ਹੈਗੇ ਨੇ ਉਹ ਇੰਨੇ ਗੈਰ ਜ਼ਿੰਮੇਵਾਰ ਹੁੰਦੇ ਨੇ, ਬਾਅਦ ਵਿੱਚ ਵੀ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ। ਔਰ ਮੇਰਾ ਖਿਆਲ ਉਹਨਾਂ ਦੇ ਅੱਜ ਤੀਕ ਉਹਨਾਂ ਨੇ ਕਿਸੇ ਦਾ ਇਹ ਨਹੀਂ ਪਰਵਾਹ ਕੀਤੀ ਕਿ ਉਹ ਲੋਕ ਜਿਹੜੇ ਮੇਰੇ ਆਖਰ ਦੇ ਉੱਪਰ ਉਸ ਵੇਲੇ ਆਪਣੀ ਜੌਬ ਛੱਡ ਗਏ ਸਨ ਜਾਂ ਉਹਨਾਂ ਦਾ ਫੈਮਿਲੀ ਦਾ ਕੀ ਬਣਿਆ ਕੀ ਨਹੀਂ ਬਣਿਆ, ਬੜੀ ਹੈਰਾਨੀ ਵਾਲੀ ਗੱਲ। ਇਹਦੇ ਬਾਰੇ ਮੈਂ ਤੁਹਾਡੇ ਦੋਵਾਂ ਜਣਿਆਂ ਦਾ ਪ੍ਰਤੀਕਰਮ ਡੈਫੀਨਿਟਲੀ ਬਹੁਤ ਇੰਪੋਰਟੈਂਟ ਇਸ਼ੂ ਤੁਸੀਂ ਰੇਜ਼ ਕੀਤਾ, ਕਿਉਂਕਿ ਮੈਨੂੰ ਯਾਦ ਆ ਜਦੋਂ ਤਿੰਨ ਸਿੱਖ ਦੇ ਵਿੱਚ ਨੌਰਥ ਈਸਟ ਦੇ ਵਿੱਚ ਸੀ ਮੇਰੇ ਖਿਆਲ ਤਿੰਨ ਸਿੱਖ ਉਸ ਵੇਲੇ, ਉਹਦੇ 'ਚ ਜਦੋਂ ਬਗਾਵਤ ਹੋਈ ਆ ਅਤੇ ਮੈਂ ਉਹ ਕੋਰਟ ਆਫ ਇਨਕੁਆਇਰੀਜ਼ ਪੜ੍ਹੀਆਂ ਵਾਂ, ਉਹਦੇ 'ਚ ਕਈ ਲੋਕਾਂ ਨੇ ਆਪਣੇ ਬਿਆਨ ਦਿੱਤਾ ਵਾ ਕਿ ਉਹਨਾਂ ਨੇ ਸ਼ਾਇਦ 10-9 ਤਰੀਕ ਨੂੰ ਜਾਂ 11 ਤਰੀਕ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਸਟੇਟਮੈਂਟ ਕਿਤੇ ਸੁਣੀ। ਮੈਨੂੰ ਵੈਸੇ ਅਖਬਾਰ ਦੇ ਵਿੱਚ ਤਾਂ ਇਹ ਸਟੇਟਮੈਂਟ ਨਹੀਂ ਲੱਭੀ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਜਿਹੜੇ ਸਿੱਖ ਜਵਾਨ ਆ ਉਹ ਆਪਣੀਆਂ ਬੈਰਕਾਂ ਛੱਡ ਕੇ ਆ ਜਾਣ ਔਰ ਉਹ ਰਿਐਕਟ ਕਰਨ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਵਾ। ਪਤਾ ਨਹੀਂ ਇਹਦੇ 'ਚ ਕਿੰਨੀ ਕੁ ਸੱਚਾਈ ਆ, ਪਰ ਕੁਝ ਜਵਾਨਾਂ ਨੇ ਇਹ ਗੱਲ ਕਹੀ ਜ਼ਰੂਰ। ਸੋ ਜਿਹੜੀ ਇਹ ਮਾਨ ਸਾਹਿਬ ਸਵਾਲ ਪੁੱਛ ਰਹੇ ਆ ਕੱਲ੍ਹ ਚੀਮਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਸਿਆਸੀ ਲੀਡਰਾਂ ਦਾ ਰੋਲ ਜਿਹੜਾ ਸੀਗਾ ਉਸ ਵੇਲੇ ਜੋ ਵੀ ਹੋਇਆ ਔਰ ਸ਼ਾਇਦ ਜਿਹੜੀ ਬਗਾਵਤ ਵੀ ਫੌਜ ਦੇ ਵਿੱਚ ਹੋਈ, ਉਹਦੇ 'ਚ ਤੁਹਾਨੂੰ ਲੱਗਦਾ ਵਾ ਵੀ ਸਿਆਸੀ ਲੀਡਰਾਂ ਦਾ ਵੀ ਕੋਈ ਰੋਲ ਸੀ? ਹਾਂ, ਮੈਂ ਆਪ ਜੀ ਦੇ ਨਾਲ ਸਹਿਮਤ ਹੋਵਾਂਗਾ ਜੀ ਕਿ ਉਹਨਾਂ ਦਾ ਜਿਹੜਾ ਰੋਲ ਹੈ ਉਹ ਨੈਗੇਟਿਵ ਰਿਹਾ। ਓਕੇ, ਇਹ ਪੋਜ਼ਿਟਿਵ ਨਹੀਂ ਸੀ। ਇਹ ਤੁਹਾਨੂੰ ਕਿਵੇਂ ਲੱਗਦਾ ਜੀ? ਹੈਂਜੀ, ਕਿਵੇਂ ਲੱਗਦਾ ਤੁਸੀਂ, ਕਿਵੇਂ ਕਹਿਣਾ ਚਾਹੁੰਦੇ? ਕਿਉਂਕਿ ਇਹਨਾਂ ਨੇ ਗੋਲ ਤਰੀਕੇ ਨਾਲ ਇੱਕ ਪਾਸਿਓਂ ਤਾਂ ਤੁਸੀਂ ਗਵਰਨਮੈਂਟ ਵੱਲੋਂ ਗੱਲ ਕਰ ਰਹੇ ਹੋ, ਦੂਸਰੇ ਪਾਸੇ ਤੁਸੀਂ ਉਕਸਾ ਰਹੇ ਹੋ ਇਹ ਕੰਮ ਕਰਨ ਵਾਸਤੇ, ਔਰ ਆਪ ਆਪਣੇ ਆਪ ਨੂੰ ਇੱਕ ਪਾਸੇ ਕਰ ਲਿਆ, ਨਾ ਉੱਧਰ ਨੁਕਸਾਨ ਵੀ ਨਹੀਂ ਹੋਣ ਦਿੱਤਾ ਆਪਣਾ ਆਪ ਦਾ,
ਤੇ ਗੱਲ ਸਾਰਾ ਕੰਮ ਵੀ ਕਰਵਾ ਲਿਆ। ਸੋ ਇੱਕ ਤਾਂ ਤੁਸੀਂ ਕਹਿ ਰਹੇ ਜੇ ਵੀ ਇਹ ਸੋਹਣਾ ਗਲਤ ਸੀਗਾ, ਭੜਕਾਉਣਾ ਗਲਤ ਸੀਗਾ, ਫਿਰ ਤੁਸੀਂ ਆਪਣਾ ਜਿਹੜਾ ਪੱਖ ਆ ਉਹ ਤੁਸੀਂ ਰੱਖ ਲਿਆ, ਆਪਣੇ ਆਪ ਸੇਫ ਕਰ ਲਿਆ ਤੁਸੀਂ, ਔਰ ਉਹਨਾਂ ਦਾ ਹੱਥ ਫੜਿਆ ਵੀ ਨਹੀਂ ਜਿਹਨਾਂ ਨੇ, ਜਿਹੜੇ ਤੁਹਾਡੀ ਗੱਲ ਸੁਣ ਕੇ ਸ਼ਾਇਦ ਜਿਹਨਾਂ ਨੇ ਬਗਾਵਤ ਕੀਤੀ ਹੋਵੇ, ਜੇ ਭਗੌੜੇ ਹੋਏ ਹੋ। ਮੈਂ ਇਹ ਕਹਾਂਗਾ ਕਿ ਜਿਹੜੇ ਹੁਣ ਭਗੌੜੇ ਹੋਏ ਨੇ ਜੀ, ਆਪਣੇ ਪਰਸਨਲ ਇੰਟਰਸਟ ਕਰਕੇ ਤਾਂ ਕੋਈ ਨਹੀਂ ਹੋਏ ਜੀ, ਹੋਏ ਨੇ ਭੜਕੇ ਹੋਏ ਨੇ, ਔਰ ਤੁਸੀਂ ਕਹਿ ਸਕਦੇ ਹੋ ਕਿ ਉਹ ਆਪਣੇ ਸਿੱਖ ਧਰਮ ਵਾਸਤੇ ਹੋਏ ਨੇ ਜੀ, ਉਹਨਾਂ ਨੂੰ ਲੁੱਕ ਆਫਟਰ ਕਰਨਾ ਇਹ ਇਹਨਾਂ ਦਾ ਫਰਜ਼ ਸੀ ਬਹੁਤ, ਜੇ ਉਹ ਇਹਨਾਂ ਨੇ ਨਹੀਂ ਕੀਤਾ ਜੀ। ਬਿਲਕੁਲ ਠੀਕ ਹੈ, ਮੈਂ ਇੱਥੇ ਥੋੜ੍ਹੇ ਫਿਗਰਸ ਦੇਣੇ ਚਾਹੁੰਦਾ ਵਾਂ। ਜਦੋਂ ਇਹ 1984 ਡਿਜ਼ਰਸ਼ਨਸ ਹੋਈਆਂ, ਉਦੋਂ ਮਿਨਿਸਟਰੀ ਆਫ ਇਨਫੋਰਮੇਸ਼ਨ, ਮਿਨਿਸਟਰੀ ਆਫ ਡਿਫੈਂਸ MOD ਨੇ ਸਟੇਟਮੈਂਟ ਇੱਕ ਜਾਰੀ ਕੀਤੀ ਸੀ ਵੀ ਟੋਟਲ 2,733 ਜਵਾਨ ਜਿਹੜੇ ਆ ਉਹ ਪੁਗਾੜੇ ਹੋਏ ਸਨ, ਉਹਨਾਂ 2,606 ਜਿਹੜੇ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਦੋਸ਼ੀ ਸਨ, ਦੇ ਵਰ ਫਾਊਂਡ ਕਲਪੇਬਲ ਇਨ ਵਨ ਵੇ ਆਰ ਦੀ ਅਦਰ, ਵੀ ਉਹਨਾਂ ਨੇ ਇੱਕ ਤਰੀਕੇ ਨਾਲ ਗਲਤੀ ਕੀਤੀ ਸੀਗੀ। ਲੇਕਿਨ ਜਿਹੜੇ ਡਿਜ਼ਰਟਰਸ ਆ ਉਹ ਕਹਿੰਦੇ ਆ, ਜਿਹੜੇ ਆਪ ਭਗੌੜੇ ਹੋਏ, ਉਹਨਾਂ ਦੀਆਂ ਕੁਝ ਸੰਸਥਾਵਾਂ ਵੀ ਬਣੀਆਂ ਵਾ, ਉਹਨਾਂ ਦੀਆਂ ਇਸ ਵੇਲੇ ਔਰਗਨਾਈਜੇਸ਼ਨਸ ਬਣੀਆਂ ਵਾ, ਉਹ ਆਉਂਦੇ ਆ ਵੀ ਕਰੀਬ 3700 ਦੇ ਕਰੀਬ ਲੋਕ ਸਨ, ਜਵਾਨ ਸਨ, ਜਿਹਨਾਂ ਨੇ ਇਹ ਖਮਿਆਜ਼ਾ ਜਿਹਨਾਂ ਨੇ ਭੁਗਤਿਆ, ਜਿਹਨਾਂ ਨੂੰ ਸਜ਼ਾਵਾਂ ਹੋਈਆਂ, ਜਿਹਨਾਂ ਨੂੰ ਫੌਜ ਛੱਡਣੀ ਪਈ, ਜੇਲ੍ਹਾਂ ਦੇ ਵਿੱਚ ਵੀ ਇਹਨਾਂ 'ਚੋਂ ਬਹੁਤ ਸਾਰੇ ਰਹੇ। ਵੈਸੇ ਉਸ ਵੇਲੇ ਫੌਜ ਨੇ ਆਪਣੇ ਰੂਲਸ ਦੇ ਵਿੱਚ ਤਬਦੀਲੀ ਜ਼ਰੂਰ ਕੀਤੀ ਸੀ, ਉਦੋਂ ਤੱਕ ਸਿਸਟਮ ਇਹ ਸੀਗਾ, ਇਹ ਵੀ ਪ੍ਰੈਸ਼ਰ ਜਿਹਨੂੰ ਬਣਿਆ, ਉਸ ਤੋਂ ਬਾਅਦ ਤਬਦੀਲੀ ਜਿਹਨੂੰ ਜਨਰਲ ਹਰਬਖਸ਼ ਸਿੰਘ ਵਗੈਰਾ ਬੋਲੇ ਆ, ਉਸ ਤੋਂ ਬਾਅਦ ਪਹਿਲਾਂ ਸਿਸਟਮ ਇਹ ਸੀ ਵੀ ਜੇ ਤੁਹਾਨੂੰ 3 ਸਾਲ ਦੀ ਤੋਂ ਵੱਧ ਸਜ਼ਾ ਹੋ ਜਾਂਦੀ, 3 ਮਹੀਨਿਆਂ ਤੋਂ ਵੱਧ ਸਜ਼ਾ ਹੋ ਜਾਂਦੀ ਹੈ, ਤੁਸੀਂ ਸਿਵਲ ਜੇਲ੍ਹ ਜਾਂਦੇ, ਜਿਹਦਾ ਮਤਲਬ ਤੁਹਾਡੀ ਆਟੋਮੈਟਿਕ ਡਿਸਮਿਸਲ ਹੋ ਜਾਂਦੀ ਹੈ। ਫਿਰ ਉਹਨਾਂ ਕਿਹਾ ਵੀ 18 ਮਹੀਨੇ ਤੱਕ ਜਿਹੜੀ ਵੀ ਸਜ਼ਾ ਵਾ ਉਹ ਵੀ ਆਰਮੀ ਦੇ ਵਿੱਚ ਹੀ ਉਹ ਸਜ਼ਾ ਕੱਟੂਗਾ, ਔਰ ਉਹ ਫੌਜ ਨੂੰ ਉਹਨੂੰ ਛੱਡਣ ਦੀ ਲੋੜ ਨਹੀਂ। ਸੋ ਤਬਦੀਲੀਆਂ ਜ਼ਰੂਰ ਹੋਈਆਂ, ਲੇਕਿਨ ਫਿਰ ਵੀ ਮੇਰੇ ਖਿਆਲ ਆ ਜੋ ਕਾਰਵਾਈਆਂ ਕੀਤੀਆਂ ਗਈਆਂ ਉਹਦੇ 'ਚ ਜੇ ਪ੍ਰੈਸ਼ਰ, ਸਿਆਸੀ ਪ੍ਰੈਸ਼ਰ ਸਹੀ ਤਰੀਕੇ ਨਾਲ ਬਣਦਾ ਮੇਰੇ ਖਿਆਲ, ਤੇ ਸ਼ਾਇਦ ਇਹ ਕਾਰਵਾਈ ਹੋਣਾ ਚਾਹੀਦਾ ਸੀ, ਇਹਨਾਂ ਵੱਲੋਂ ਪ੍ਰੈਸ਼ਰ ਹੋਣਾ ਚਾਹੀਦਾ ਸੀ, ਪ੍ਰੈਸ਼ਰ ਨਹੀਂ ਬਣਿਆ, ਫਰਜ਼ ਸੀ, ਪ੍ਰੈਸ਼ਰ ਨਹੀਂ ਬਣਿਆ ਜੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਸਵਾਲ ਆ। ਹੈਲੋ, ਹੈਲੋ ਸੰਤੂ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿੰਦਰ ਸਿੰਘ ਬੋਲਦਾ ਜੀ। ਕੌਣ ਬੋਲ ਰਹੇ ਜੀ? ਥੋੜ੍ਹਾ ਨਾਂ ਕਲੀਅਰਲੀ ਬੋਲੋ, ਨਾਂ ਤੁਸੀਂ ਇੱਕਦਮ ਜਲਦੀ ਜੇ ਬੋਲ ਗਏ। ਸਤਵਿੰਦਰ ਸਿੰਘ USA ਤੋਂ ਬੋਲਦਾ ਜੀ। ਹਾਂਜੀ ਸਤਵਿੰਦਰ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਹਾਂਜੀ ਸੰਧੂ ਸਰ, ਇੱਕ ਮਿੰਟ ਮੇਰੀ ਗੱਲ ਸੁਣ ਲਓ, ਫਿਰ ਤੁਸੀਂ ਬੋਲੋ। ਪਰ ਗੱਲ ਕੀ ਹੈ, ਤੁਸੀਂ ਅੱਜ ਭਗੌੜੇ ਹੋਣ ਦੀ ਗੱਲ ਕਰ ਰਹੇ ਜੀ, ਹਨਾ, ਵੀ ਕਿਵੇਂ ਰੋਕਿਆ ਜਾ ਸਕਦਾ ਸੀ ਸਿੱਖਾਂ ਨੂੰ, ਹਨਾ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਦੋਂ 84 ਦਾ ਜਿਹੜਾ ਜੋ ਵੀ ਹੋਇਆ ਨਾ, ਉਸ ਤੋਂ ਪਹਿਲਾਂ ਇੱਕ ਹਿੰਦੂ ਬੰਦਾ ਸੀਗਾ ਜਿਹਦੀ ਸੰਤ ਭਿੰਡਰਾਂ ਵਾਲੇ ਨਾਲ, ਮੈਂ ਉਹਦੀ ਰਿਕਾਰਡਿੰਗ ਸਾਰੀ ਸੁਣੀ, ਉਹ ਸੰਤ ਭਿੰਡਰਾਂ ਵਾਲੇ ਨੂੰ ਵੀ ਉਹਨੇ ਗੱਲ ਕੀਤੀ ਜਾ ਕੇ, ਤੇ ਇੰਦਰਾ ਗਾਂਧੀ ਨਾਲ ਵੀ, ਜਦੋਂ ਸੰਤ ਭਿੰਡਰਾਂ ਵਾਲੇ ਨੇ ਉਹਨੂੰ ਇਹ ਗੱਲ ਕਹੀ ਸੀ ਨਾ ਵੀ ਮੇਰੀ ਇੰਦਰਾ ਗਾਂਧੀ ਨਾਲ ਗੱਲ ਕਰਾਓ, ਤੇ ਉਹ ਕਹਿੰਦਾ ਵੀ ਇੰਦਰਾ ਗਾਂਧੀ ਤੁਹਾਡੇ ਨਾਲ ਗੱਲ ਨਹੀਂ ਕਰੂਗੀ, ਉਹਨੇ ਤੁਹਾਡੇ ਨਾਲ ਗੱਲ ਨਹੀਂ ਕਰਨੀ। ਕਿਉਂ? ਉਹ ਕਹਿੰਦਾ ਉਹ ਕਿਉਂ? ਉਹ ਕਹਿੰਦਾ ਉਹਨਾਂ ਨੇ ਰਿਵਾਲਵਰ ਜਿਹੜਾ ਜਾਂ ਤੁਹਾਡੇ ਕੋਲ ਜਿਹੜੇ ਹਥਿਆਰ ਨੇ ਉਹ ਪਾ ਕੇ ਰੱਖ ਦਿਆ, ਤੁਸੀਂ ਤਾਂ ਨਹੀਂ ਗੱਲ ਕਰੂਗੀ, ਹੈ ਨਾ। ਉਹ ਕਹਿੰਦਾ ਮੈਂ ਇੰਦਰਾ ਗਾਂਧੀ ਨੂੰ ਇਹ ਗੱਲ ਕਹੀ ਸੀ ਵੀ ਇਹ ਕੰਮ ਨਾ ਕਰੋ, ਉਹ ਕਹਿੰਦੀ ਰਾਜੀਵ ਗਾਂਧੀ ਨਾਲ ਗੱਲ ਕਰੋ, ਉਹ ਕਹਿੰਦਾ ਮੈਂ ਰਾਜੀਵ ਗਾਂਧੀ ਨੂੰ ਨਹੀਂ ਕਹਿ ਸਕਦਾ ਮੈਂ ਤੈਨੂੰ ਕਿਹਾ, ਜਦਕਿ ਇਹ ਵੀ ਤਿਆਰੀ ਜਿਹੜੀ ਖਾੜਕੂਆਂ ਦੇ ਜਿਹੜੇ ਲੱਗਦੇ ਨੇ ਆਪਣੇ ਮੋਰਚੇ ਉਹ ਫਰਵਰੀ ਦੇ ਵਿੱਚ ਲੱਗਦੇ ਨੇ, ਜਨਵਰੀ ਦੇ ਵਿੱਚ 1984 ਦੇ ਵਿੱਚ ਇਹਦੀ ਤਿਆਰੀ ਹੋਣ ਲੱਗ ਪੈਂਦੀ, ਜਦੋਂ ਸ਼ਾਂਤਮਈ ਢੰਗ ਨਾਲ ਵੀ ਇਹਦਾ ਹੱਲ ਨਿਕਲ ਸਕਦਾ ਸੀ ਜਿਹੜੀਆਂ ਸਿੱਖਾਂ ਦੀਆਂ ਜਾਂ ਮੰਗਾਂ। ਬਿਲਕੁਲ ਬਿਲਕੁਲ ਸਤਵਿੰਦਰ ਜੀ, ਮਾਫ਼ ਕਰਨਾ ਮੈਂ ਤੁਹਾਨੂੰ ਕੱਟ ਰਿਹਾ ਕਿਉਂਕਿ ਸਮਾਂ ਆਪਣੇ ਕੋਲ ਥੋੜ੍ਹਾ ਵਾ, ਤੁਹਾਡੀ ਗੱਲ ਬੜੀ ਕਲੀਅਰ ਆ ਕਿ ਜਿਹੜੀ ਖਾੜਕੂਆਂ ਵੱਲੋਂ ਮੋਰਚਾਬੰਦੀ ਜਿਹੜੀ ਫਰਵਰੀ ਸ਼ੁਰੂ ਹੋਈ, ਲੇਕਿਨ ਇਹਦੀਆਂ ਤਿਆਰੀਆਂ ਜਨਵਰੀ 'ਚ ਹੀ ਤਿਆਰੀਆਂ ਸ਼ੁਰੂ ਹੋ ਗਈਆਂ ਸੀ, ਸ਼ਾਂਤਮਈ ਢੰਗ ਨਾਲ ਇਹਦਾ ਤਰੀਕਾ ਲੱਭ ਸਕਦਾ ਸੀ ਜੇ ਸਰਕਾਰ ਇਹਦਾ ਕੋਈ ਤਰੀਕਾ ਕਰਨਾ ਚਾਹੁੰਦੀ, ਇਹ ਤੁਹਾਡਾ ਤੁਸੀਂ ਕਿਹਾ ਵਾ। ਦੇਖੋ ਇਹ ਤਾਂ ਮੇਰੇ ਖਿਆਲ ਜੇ ਕੋਈ ਪ੍ਰੋਪਰ ਇਨਕੁਆਇਰੀ ਹੋਵੇ ਤਾਂ ਇਹ ਗੱਲਾਂ ਜਿਹੜੀਆਂ ਵਾ ਬਾਹਰ ਆ ਸਕਦੀਆਂ ਵਾ, ਬਾਕੀ ਉਹਦੇ ਤੋਂ ਬਾਅਦ ਬਿਨਾਂ ਇਨਕੁਆਇਰੀ ਦੇ ਤਾਂ ਆਪਾਂ ਸਾਰੇ ਇੱਕ ਤਰੀਕੇ ਦੀਆਂ ਅਟਕਲਾਂ ਜ਼ਰੂਰ ਲਾ ਸਕਦੇ ਹਾਂ। ਇਹ ਸਾਰੀਆਂ ਗੱਲਾਂ ਜਿਹੜੀਆਂ ਹਰ ਬੰਦੇ ਦੇ ਆਪਣੇ ਆਪਣੇ ਵੱਖਰੇ ਵੱਖਰੇ ਇਹਨਾਂ ਗੱਲਾਂ 'ਤੇ ਵਿਚਾਰ ਨੇ, ਪਰ ਇਹ ਗੱਲ ਠੀਕ ਆ ਕਿ ਇੱਕ ਕੋਸ਼ਿਸ਼, ਸੀਰੀਅਸ ਕੋਸ਼ਿਸ਼ ਹੋ ਸਕਦੀ ਸੀ ਔਰ ਹੋਣੀ ਚਾਹੀਦੀ ਵੀ ਸੀ। ਜੋ ਨੁਕਸਾਨ ਹੋ ਗਿਆ ਵਾ ਉਹ ਬਹੁਤ ਜ਼ਿਆਦਾ ਨੁਕਸਾਨ ਹੈ, ਮੇਰੇ ਖਿਆਲ ਇਹਨੂੰ ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਸੀ ਵੀ ਇਹ ਨਾ ਹੋਵੇ। ਜਿਹੜੇ ਬਾਅਦ ਦੇ ਵਿੱਚ ਟ੍ਰਾਇਲਸ ਹੋਏ, ਹਾਂਜੀ, ਉਹਦੇ ਵਿੱਚ ਤੁਸੀਂ ਨੋਰਮਲੀ ਕੀ ਰਵੱਈਆ ਦੇਖਿਆ ਜਿਹੜੇ ਡਿਜ਼ਰਟਰਸ ਦੇ ਟ੍ਰਾਇਲ ਹੋਏ, ਵੀ ਉਹ ਰਵੱਈਆ ਜਿਹੜਾ ਵਾ ਉਹ ਟ੍ਰਾਇਲ ਕਰਨ ਵਾਲਿਆਂ ਦਾ, ਜਿਹੜੇ ਪ੍ਰਿਜ਼ਾਈਡਿੰਗ ਆਫਿਸਰ ਸੀਗੇ ਉਹਨਾਂ ਦਾ ਰਵੱਈਆ ਕੀ ਸਹੀ ਸੀ, ਜਾਂ ਔਰ ਤੁਹਾਨੂੰ ਲੱਗਦਾ ਸੀ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਵਾ ਉਹ ਬਾਇਸ ਸੀਗੇ? ਇਹ ਤਾਂ ਨਹੀਂ ਕਹਿ ਸਕਦੇ ਕਿ ਬਾਇਸ ਸੀ ਜੀ, ਪਰ ਇਹਨਾਂ ਨੂੰ ਫਿਰ ਵੀ ਇਦੋਂ ਬੈਟਰ ਤਰੀਕੇ ਦੇ ਨਾਲ ਡੀਲ ਕੀਤਾ ਜਾ ਸਕਦਾ ਸੀ। ਓਕੇ, ਉਹਦੇ ਵਿੱਚ ਇਹਨਾਂ ਨੇ ਕੈਟੇਗਰੀਜ਼ ਬਣਾ ਲਈਆਂ ਸਨ ਕਿ ਇੱਕ ਤਾਂ ਉਹ ਨੇ ਜਿਹੜੇ ਬੇਸਿਕਲੀ ਇਨੋਸੈਂਟ ਨੇ ਪਰ ਉਹਨਾਂ ਨੇ ਕਾਨੂੰਨ ਤੋੜਿਆ, ਓਕੇ, ਉਹਨਾਂ ਨੂੰ ਜਿਹੜੀਆਂ ਨੇ ਇਹ ਘੱਟ ਸਜ਼ਾ ਦੇ ਕੇ ਅਤੇ ਡਿਸਪੋਜ਼ ਆਫ ਕੀਤਾ ਸੀ, ਜਿਹਦੇ ਵਾਸਤੇ ਇਹ ਚੇਂਜ ਕੀਤਾ ਸੀ ਕਿ 18 ਮਹੀਨੇ
ਤੱਕ ਵੀ ਜਿਹੜੀ ਸਜ਼ਾ ਹੋਏ ਉਦੋਂ ਤੋਂ ਬਾਅਦ 'ਚ ਰੀਹੈਬਲੀਟੇਟ ਹੋ ਸਕਦਾ। ਸੋ ਇਹਦੇ ਵਿੱਚ ਇਹਨਾਂ ਡਿਫਰੈਂਸ਼ੀਏਟ ਕੀਤਾ, ਪਰ ਜਿਨ੍ਹਾਂ ਨੇ ਡਾਇਰੈਕਟ ਓਪਰੇਸ਼ਨ ਟਾਈਪ ਕੀਤਾ ਸੀ ਉਹਨਾਂ ਨੂੰ ਸਜ਼ਾ ਸਖ਼ਤ ਦਿੱਤੀਆਂ ਸਨ। ਓਕੇ, ਸਾਡੇ ਨਾਲ ਹੋਰ ਦਰਸ਼ਕ ਜੁੜ ਗਏ ਆ, ਉਹ ਦੇਖਦੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰੀਕ ਸਿੰਘ ਬੋਲਦਾ ਜੀ ਮਿਸ਼ੀਗਨ ਤੋਂ। ਆਪਣਾ ਨਾਂ ਕਲੀਅਰਲੀ ਬੋਲੋ ਜੀ, ਕੌਣ ਬੋਲ ਰਹੇ? ਮੈਂ ਅਮਰੀਕ ਸਿੰਘ ਬੋਲਦਾ ਜੀ। ਹਾਂਜੀ ਅਮਰੀਕ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਹਾਂਜੀ, ਅੱਜ ਦਾ ਜਿਹੜਾ ਸਭ ਤੋਂ ਪਹਿਲਾਂ ਦਾ ਜਿਹੜੇ ਆਪਣੇ ਦਰਬਾਰ ਸਾਹਿਬ ਤੇ ਜਿਹਨਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਬਣਦੀ ਹੈ ਜੀ। ਸਮਾਂ ਬੜਾ, ਥੋੜਾ ਥੋੜੀ ਜਲਦੀ ਗੱਲ ਕਰਨੀ ਪੈਣੀ ਜੀ ਪਲੀਜ਼ ਸਾਨੂੰ। ਹਾਂਜੀ ਹਾਂਜੀ ਹਾਂਜੀ, ਨਹੀਂ ਮੈਂ ਜਲਦੀ ਨੂੰ ਬੈਠ, ਮੈਂ ਚਾਹੁੰਦਾ ਸੀ ਕਿ ਜਿਹੜੇ ਆਪਣੇ ਫੌਜੀ ਜਿਹੜੇ ਆਪਣੇ ਜਿਹੜੇ ਸੀਗੇ ਧਾਰਮਿਕ ਖਿਆਲਾਂ ਕਰਕੇ ਉੱਥੋਂ ਉਹਨਾਂ ਦੇ ਬੈਂਕਾਂ ਛੱਡੀਆਂ ਸੀਗੀਆਂ, ਤੇ ਉਹਨਾਂ ਨੂੰ ਜਿਵੇਂ ਤੁਸੀਂ ਹੁਣੇ ਮੈਂਸ਼ਨ ਕੀਤਾ ਵੀ ਕਈਆਂ ਅਖਬਾਰਾਂ ਦੇ ਵਿੱਚ ਜਿਹੜੀ ਸੀਗੀ ਨਿਊਜ਼ ਸੀਗੀ ਵੀ ਆਪਣੇ ਬਾਦਲ ਸਾਹਿਬ ਨੇ ਉਕਸਾਇਆ, ਤੇ ਹੁਣ ਉਹ ਧਰਮੀ ਫੌਜੀ ਵਿਚਾਰੇ ਦਰ ਦਰ ਹੀ ਧੱਕੇ ਖਾਣ ਮਤਲਬ ਲਾਚਾਰ ਹੈਗੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਤੇ ਅਸੀਂ ਤਾਂ ਚਲੋ ਜਿਹੜਾ ਕੁਛ ਹੋਇਆ ਹੋਇਆ, ਤੇ ਹੁਣ ਵੀ ਜੇ ਗੌਰਮੈਂਟ ਉਹਨਾਂ ਦੀ ਸਾਰ ਲਵੇ ਤੇ ਉਹਨਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਦਾ। ਬਿਲਕੁਲ, ਜਿਹੜੇ ਧਰਮੀ ਫੌਜੀ ਆ ਅਮਰੀਕ ਸਿੰਘ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਉਹਨਾਂ ਨੂੰ ਉਹਨਾਂ ਦਾ ਹੱਥ ਫੜਨਾ ਚਾਹੀਦਾ ਵਾ, ਹੁਣ ਵੀ ਇੱਕ ਫਰੈਸ਼ ਸਰਵੇ ਕਰਾਉਣਾ ਚਾਹੀਦਾ ਵਾ ਅਤੇ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਵਾ, ਔਰ ਜੋ ਵੀ ਉਹਨਾਂ ਦੀਆਂ ਦਿੱਕਤਾਂ ਵਾ ਜਿੱਥੋਂ ਤੱਕ ਹੋ ਸਕੇ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ, ਬੱਚਿਆਂ ਨੂੰ ਜੇ ਐਜੂਕੇਸ਼ਨ ਦੀ ਲੋੜ ਆ ਜਾਂ ਨੌਕਰੀਆਂ ਦੀ ਲੋੜ ਆ ਉਹਦੇ 'ਚ ਵੀ ਜ਼ਰੂਰ ਮਦਦ ਕਰਨੀ ਚਾਹੀਦੀ। ਮੈਂ ਬਿਲਕੁਲ ਸਹਿਮਤ ਹੈ, ਕਿਉਂਕਿ ਉਹਨਾਂ ਆਪਣੇ ਕਿਸੇ ਨਿੱਜੀ ਸਵਾਰਥ ਵਾਸਤੇ ਕੁਝ ਨਹੀਂ ਕੀਤਾ, ਉਹਨਾਂ ਜੋ ਕੀਤਾ ਇਹ ਮੈਂ ਕੌਮ ਵਾਸਤੇ ਕੀਤਾ। ਹਨ ਇੱਕ ਹੋਰ ਸੱਜਣ ਸਾਡੇ ਨਾਲ ਨੇ, ਹੈਲੋ। ਹੈਲੋ, ਹਾਂਜੀ, ਹੈਲੋ ਅੰਕਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਇੱਥੋਂ ਸੈਕਰਾਮੈਂਟੋ ਤੋਂ। ਹਾਂਜੀ ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਹਾਂਜੀ ਅੰਕਲ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਉਦੋਂ ਇਹਨਾਂ ਨੇ ਇਹ ਬਹਾਨਾ ਬਣਾਇਆ ਹਨਾ ਸਰਕਾਰ ਨੇ, ਇੱਥੇ ਤਾਂ ਬਹੁਤ ਮਤਲਬ ਕਿ ਗਲਤ ਘਟਨਾ ਹੋ ਰਹੀਆਂ ਸੀ ਪੰਜਾਬ ਦੇ ਵਿੱਚ। ਇਹ ਦੇਖੋ ਇਹ ਕਿੰਨੀ ਗਲਤ ਗੱਲ, ਕਿੰਨੀਆਂ ਝੂਠੀਆਂ ਗੱਲਾਂ ਆ ਕਿ ਜਿਹੜਾ ਲਾਲਾ ਜਗਤ ਨਾਰਾਇਣ ਸੀਗਾ, ਇਹ ਤੁਸੀਂ ਵੀ ਤੁਹਾਨੂੰ ਵੀ ਇਹ ਪਤਾ ਹੋਣਾ ਹੋਣਾ ਆ ਜ਼ਰੂਰ ਕਿ ਉਹ ਜਿਹੜਾ ਲਾਲਾ ਜਗਤ ਨਾਰਾਇਣ ਦਾ ਕਤਲ ਸੀਗਾ ਉਹ ਸਕਿਉਰਟੀ ਵੈਪਨ ਦੇ ਨਾਲ ਹੋਇਆ ਸੀ, 3.8 ਦੇ ਨਾਲ, ਜਿਹੜਾ ਸਰਕਾਰ ਨੇ ਆਪ ਕਰਵਾਇਆ ਸੀ। ਕਤਲ ਸਰਕਾਰ ਨੇ ਆਪ ਕਰਾਇਆ ਸੀ, ਖੈਰ ਇਹਦੇ ਬਾਰੇ ਮੈਂ ਕੋਈ ਬਹੁਤੀ ਟਿੱਪਣੀ ਨਹੀਂ ਕਰ ਸਕਦਾ, ਕਿਉਂਕਿ ਇਹਦੀ ਦੁਬਾਰਾ ਆਪਾਂ ਜੇ ਦੇਖਾਂਗੇ ਪੇਪਰਸ ਦੇਖ ਕੇ ਹੀ ਪਤਾ ਵੇਖ ਸਕਦੇ ਹਾਂ ਕਿ ਉਹ ਹੁਣ ਡਿਟੇਲਸ ਕੀ ਸੀ ਉਸ ਕਤਲ ਦੀਆਂ। ਲੇਕਿਨ ਜੋ ਕੁਝ ਵੀ ਹੋਇਆ, ਮੈਂ ਇਹਦੀ ਬਹੁਤੀ ਡਿਟੇਲਸ ਨਹੀਂ ਜਾਣੀ ਚਾਹੁੰਦਾ, ਜੋ ਕੁਝ ਵੀ ਹੋਇਆ ਉਸ ਵੇਲੇ ਉਹ ਸ਼ਾਇਦ ਬਹੁਤ ਮੰਦਭਾਗਾ ਸੀ, ਮੇਰਾ ਖਿਆਲ ਆ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ। ਫਿਰ ਵੀ ਤੁਸੀਂ ਸਮਾਂ ਕੱਢ ਕੇ ਸਾਨੂੰ ਕਾਲ ਕੀਤੀ, ਬਹੁਤ ਬਹੁਤ ਧੰਨਵਾਦ। ਕਰਨ ਚੀਮਾ, ਤੁਸੀਂ ਵੀ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ। ਹੁਣ ਅੱਜ ਇੰਨਾ ਹੀ। ਇਸ ਹਫ਼ਤੇ ਅਸੀਂ 1984 ਦੀ ਫੌਜੀ ਕਾਰਵਾਈ ਦੇ ਵੱਖਰੇ ਵੱਖਰੇ ਪਹਿਲੂਆਂ ਬਾਰੇ ਗੱਲ ਕੀਤੀ। ਮੇਰਾ ਮਕਸਦ ਸੀ ਤੁਹਾਨੂੰ, ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਮੈਂ ਵੱਧ ਤੋਂ ਵੱਧ ਜਾਣਕਾਰੀ ਇਸ ਓਪਰੇਸ਼ਨ ਬਾਰੇ, ਉਹਦੇ ਵੱਖਰੇ ਵੱਖਰੇ ਪਹਿਲੂਆਂ ਬਾਰੇ ਦੇ ਸਕਾਂ। ਹਾਂ, ਇਸ ਘਟਨਾ ਦੇ ਬਹੁਤ ਸਾਰੇ ਹੋਰ ਵੀ ਪਹਿਲੂ ਨੇ, ਨਜ਼ਰੀਆ ਨੇ, ਲੋਕਤੰਤਰ ਵਿੱਚ ਸਾਰਿਆਂ ਨੂੰ ਆਪਣਾ ਦ੍ਰਿਸ਼ਟੀਕੋਣ ਰੱਖਣ ਦਾ ਪੂਰਾ ਹੱਕ ਆ। ਇਸ ਦਿਹਾੜੇ ਇਹ ਜ਼ਰੂਰ, ਅੱਜ ਕਿਉਂਕਿ 31ਵਾਂ ਅੱਜ ਜਿਹੜਾ ਐਨੀਵਰਸਰੀ ਆ ਓਪਰੇਸ਼ਨ ਬਲੂ ਸਟਾਰ ਦੀ, ਸੋ ਇਸ ਦਿਹਾੜੇ ਇਹ ਜ਼ਰੂਰ ਆਪਾਂ ਸਾਰਿਆਂ ਨੂੰ ਚਾਹੀਦਾ ਵਾ, ਆਪਾਂ ਸਾਰੇ ਅਰਦਾਸ ਕਰੀਏ ਕਿ ਇਹੋ ਜਿਹੀ 1984 ਵਰਗੀ ਘੜੀ ਦੁਬਾਰਾ ਕਦੀ ਨਾ ਆਵੇ। ਹੁਣ ਆਪਾਂ ਅਗਲੇ ਹਫ਼ਤੇ ਮਿਲਾਂਗੇ, ਆਪਣਾ ਵੀਕਐਂਡ ਇੰਜੋਏ ਕਰੋ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।